ਗੱਲਬਾਤ ਚੱਲੇਗੀ ਐਮਰਜੈਂਸੀ ਦੇ ਵਿੱਚ ਵੱਧ ਰਹੀ ਭੀੜ ਦੀ। ਉਹਨਾਂ ਨਾਲ ਗੱਲਬਾਤ ਚੱਲੇਗੀ ਹਮਸਰੀ ਮੈਮੋਰੀਅਲ ਹਸਪੀਟਲ ਦੇ ਹਾਲਵੇਜ਼ ਵਿੱਚ ਭੀੜ ਦੇ ਨਾਲ ਚੀਕਾਂ ਮਾਰ ਰਹੇ ਮਰੀਜ਼ਾਂ ਦੀ ਔਰ ਫੰਡਿੰਗ ਦੀ ਘਾਟ ਦੀ। ਸਾਡਾ ਪੀਡੀਆਟ੍ਰਿਕ ਐਮਰਜੈਂਸੀ ਰੂਮ ਜਿਹੜਾ ਨਾ 12 ਟ੍ਰੀਟਮੈਂਟ ਸਪੇਸਿਸ ਨੇ ਸਾਡੇ ਕੋਲ, ਠੀਕ ਹੈ। ਹੁਣ ਇੱਕ ਦਿਨ ਦੇ ਵਿੱਚ ਤੁਸੀਂ 250 ਬੱਚੇ ਨੂੰ ਚੈੱਕ ਕਰ ਰਹੇ ਆ। ਇਹ ਨਹੀਂ ਹੈ ਕਿ ਸਿਰਫ ਚੈੱਕ ਹੀ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਤੁਸੀਂ ਉਹਨਾਂ ਨੂੰ ਲਾਈਕ ਇਟਸ ਅ ਫੁੱਲ ਆਵਰਸ ਆਫ ਅਸੈਸਮੈਂਟ, ਟਰੀਟਮੈਂਟ, IVs ਐਂਡ ਚੈਸਟ ਐਕਸ-ਰੇਜ਼, ਬਲੱਡ ਟੈਸਟ। ਅਤੇ ਜੇ 12 ਹੀ ਸਪੇਸ ਨੇ, ਤੁਸੀਂ ਕਿੰਨੀ ਕੁ ਮੁਸ਼ਕਿਲ ਨਾਲ ਉਹ ਸਾਰੇ ਬੱਚਿਆਂ ਦੀ ਟਰੀਟਮੈਂਟ ਤੁਸੀਂ। ਮੇਰਾ ਇੱਕ ਡਾਕਟਰ ਦੋਸਤ ਆ, ਓਨਕੋਲੋਜਿਸਟ ਆ, ਉਹ ਕਹਿੰਦਾ ਵੀ ਥਾਂ ਦੀ ਘਾਟ ਹੋਣ ਕਰਕੇ ਉਹ ਕਿਸੇ ਹੋਰ ਹਸਪੀਟਲ 'ਚ ਆ। ਕਹਿੰਦਾ ਜਦੋਂ ਮੈਨੂੰ ਪਤਾ ਮੈਂ ਮਰੀਜ਼ ਨੂੰ ਘਰੇ ਭੇਜ ਰਿਹਾ, ਮੈਂ ਇਹਨੂੰ ਦਾਖਲ ਨਹੀਂ ਕਰ ਸਕਦਾ, ਕਹਿੰਦਾ ਮੈਂ ਇਕੱਲਾ ਜਾ ਕੇ ਕਮਰੇ 'ਚ ਵੜ ਕੇ ਰੋਣਾ। ਤੁਹਾਡਾ ਜਿਹੜਾ ਫਰੇਜ਼ਰ ਹੈਲਥ ਦਾ ਬੋਰਡ ਆ ਜਾਂ ਜਿਹੜੇ CEO ਨੇ ਜਾਂ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਤੁਸੀਂ ਦੱਸਿਆ ਹੀ ਨਹੀਂ ਕਦੇ? ਦੇਖੋ, ਉਹਨਾਂ ਨੂੰ ਕਿਵੇਂ ਨਹੀਂ ਪਤਾ? They have to know. ਜਦੋਂ ਉਹ ਪੋਜੀਸ਼ਨ 'ਚ ਹੈਗੇ ਆ, they are very educated, they see the whole picture. I mean, ਪਹਿਲੀ ਗੱਲ ਤਾਂ ਇਹ ਸੋਚ ਕੇ ਅਜੀਬ ਲੱਗਦਾ ਹੈ ਕਿ ਇਨ ਅ ਡਿਵੈਲਪ ਕੰਟਰੀ ਲਾਈਕ ਕੈਨੇਡਾ ਸਾਡੇ ਕੋਲ ਦਵਾਈਆਂ ਦੀ ਸ਼ੋਰਟੇਜ ਹੈਗੀ ਆ, ਹੈ ਨਾ। ਰਾਈਟ ਨਾਓ ਅਸੀਂ ਪੀਡੀਆਟ੍ਰਿਕ ਐਮਰਜੈਂਸੀ ਜਿਹੜੀ ਸਰੀ ਹਸਪੀਟਲ 'ਚ ਹੈਗੀ ਆ, ਉੱਥੇ ਦਿਨ ਦੇ ਵਿੱਚ ਮੰਨ ਲਓ 250 ਬੱਚਾ ਚੈੱਕ ਕਰ ਰਹੇ ਆ। BC ਚਿਲਡਰਨਸ ਐਮਰਜੈਂਸੀ ਜਿਹੜੀ ਕਿ ਡੈਡੀਕੇਟਿਡ BC ਚਿਲਡਰਨਸ ਹਸਪੀਟਲ ਹੈਗਾ ਆ, ਉਹਨਾਂ ਦੀ ਐਮਰਜੈਂਸੀ 'ਚ ਦਿਨ ਦੇ ਤਕਰੀਬਨ 150-160 ਬੱਚੇ ਚੈੱਕ ਹੋ ਰਹੇ ਨੇ। ਉਹਨਾਂ ਦੇ ਐਮਰਜੈਂਸੀ ਦਾ ਸਾਈਜ਼ ਹੈਗਾ ਆ 50-60 ਬੈੱਡ, ਸਾਡੇ ਇੱਥੇ 12 ਬੈੱਡ, ਐਂਡ ਅਸੀਂ 100 ਬੱਚਾ ਜ਼ਿਆਦਾ ਦੇਖ ਰਹੇ ਹਾਂ ਦਿਨ ਦਾ ਉਹਨਾਂ ਤੋਂ। So we are a small pediatric department doing way more work than even BC Children's Hospital emergency. That should put things into perspective. The Harjinder Thin Show. ਗੱਲਬਾਤ ਚੱਲੇਗੀ ਐਮਰਜੈਂਸੀ ਦੇ ਵਿੱਚ ਵੱਧ ਰਹੀ ਭੀੜ ਦੀ। ਉਹਨਾਂ ਨਾਲ ਗੱਲਬਾਤ ਚੱਲੇਗੀ ਹਮਸਰੀ ਮੈਮੋਰੀਅਲ ਹਸਪੀਟਲ ਦੇ ਹਾਲਵੇਜ਼ ਵਿੱਚ ਭੀੜ ਦੇ ਨਾਲ ਚੀਕਾਂ ਮਾਰ ਰਹੇ ਮਰੀਜ਼ਾਂ ਦੀ ਔਰ ਫੰਡਿੰਗ ਦੀ ਘਾਟ ਦੀ। So, Dr. Bull and Dr. Gill, thank you very much for joining us. Welcome. Thank you, Mr. Thin. It's a pleasure to be here. Welcome. Thank you. Dr. Bull, ਤੁਹਾਡੇ ਨਾਲ ਮੈਂ ਪਹਿਲਾਂ ਗੱਲ ਕਰਨਾ ਚਾਹੁੰਦਾ, ਜਿਹੜੀ ਤੁਸੀਂ ਹੁਣ ਸਰੀ ਮੈਮੋਰੀਅਲ ਦੇ ਹਸਪਤਾਲ ਦੇ ਵਿੱਚ ਡਾਕਟਰ ਹੋ, ਬੱਚਿਆਂ ਦੇ ਸਪੈਸ਼ਲਿਸਟ ਹੋ। ਹਾਂਜੀ। ਇਸ ਸਾਲ ਇਹਨਾਂ ਦਿਨਾਂ ਦੇ ਵਿੱਚ ਬਹੁਤ ਬੱਚੇ ਬਿਮਾਰ ਹੋ ਗਏ ਆ। ਲੋਕ ਐਮਰਜੈਂਸੀ 'ਚ ਲੈ ਕੇ ਜਾਣਾ ਚਾਹੁੰਦੇ, ਤੁਹਾਨੂੰ ਪਤਾ ਹੀ ਹੈ ਮਾਪਿਆਂ ਦੇ ਕੰਸਰਨ। ਬੱਚੇ ਨੂੰ ਮਾੜੀ ਜਿਹੀ ਭੱਖ ਵੀ ਹੋ ਜਾਵੇ ਤਾਂ ਚੱਕ ਕੇ ਐਮਰਜੈਂਸੀ, ਜਿਨ੍ਹਾਂ ਦੇ ਪਹਿਲੇ ਬੱਚੇ ਨੇ ਖਾਸ ਤੌਰ 'ਤੇ, ਉਹ ਪੇਰੈਂਟਸ ਜਿਹੜੇ ਬਹੁਤ ਕੰਸਰਨ ਨੇ। ਬਿਲਕੁਲ। ਇਹ ਵਾਇਰਸ ਆ ਕੋਈ, ਜਾਂ ਕਿ ਇਹ ਰੈਜ਼ਿਸਟੈਂਸ ਘਟ ਗਈ ਹੈ ਬੱਚਿਆਂ ਦੀ? ਇੰਨੀਆਂ ਰੈਸਪੀਰੇਟਰੀ ਡਿਜ਼ੀਜ਼ਸ ਤਾਂ ਪਹਿਲਾਂ ਹੈ ਨਹੀਂ ਸੀ। ਬਿਲਕੁਲ, ਇਹ ਤੁਸੀਂ ਜਿਹੜੀ ਗੱਲ ਕਹੀ ਹੈ ਬਿਲਕੁਲ ਸੱਚ ਹੈ। ਪਿਛਲੇ 3 ਸਾਲਾਂ ਤੋਂ ਪੇਰੈਂਟਸ ਨੇ ਵੀ ਨੋਟਿਸ ਕੀਤਾ ਹੋਣਾ ਹੈ ਕਿ ਜਦੋਂ ਤੋਂ ਕੋਵਿਡ ਪੈਂਡੈਮਿਕ ਸ਼ੁਰੂ ਹੋਇਆ, ਜਦੋਂ ਤੋਂ ਅਸੀਂ ਪ੍ਰੀਕਾਸ਼ਨਸ ਸ਼ੁਰੂ ਕੀਤੇ, ਮਾਸਕ ਸ਼ੁਰੂ ਹੋ ਗਏ, ਸੋਸ਼ਲ ਡਿਸਟੈਂਸਿੰਗ ਸ਼ੁਰੂ ਹੋ ਗਈ, ਪਿਛਲੇ 3-4 ਸਾਲਾਂ 'ਚ ਅਸੀਂ ਦੇਖਿਆ ਕਿ ਬੱਚਿਆਂ ਦੇ ਵਿੱਚ ਵਾਇਰਲ ਇਨਫੈਕਸ਼ਨਸ ਜਿਹੜੀਆਂ ਆਮ ਵਾਇਰਸਿਸ ਨੇ, ਜਿੱਦਾਂ ਜ਼ੁਕਾਮ ਹੋ ਗਿਆ, ਖਾਂਸੀ, ਬੁਖਾਰ, ਬਹੁਤ ਘੱਟ ਗਈਆਂ ਸੀ। ਇਨਫੈਕਟ ਪਿਛਲੇ ਕੁਝ ਸਾਲਾਂ 'ਚ ਜਿਹੜੀ ਐਮਰਜੈਂਸੀ ਡਿਪਾਰਟਮੈਂਟ 'ਚ ਬੱਚਿਆਂ ਦੇ ਵਿਜ਼ਿਟਸ ਵੀ ਬਹੁਤ ਘੱਟ ਸੀ ਇਸ ਚੀਜ਼ ਕਰਕੇ। ਸੋ ਉਹ ਸਾਰੇ ਤਾਂ ਹੋਏ ਕਿਉਂਕਿ ਕੋਵਿਡ ਨੂੰ ਬਚਾਉਂਦੇ ਬਾਕੀ ਵਾਇਰਸਿਸ ਤੋਂ ਵੀ ਬਚਾਅ ਹੋ ਰਿਹਾ ਸੀ, ਉਹ ਸਪਰੈਡ ਨਹੀਂ ਸੀ ਹੋ ਰਹੇ। ਪਰ ਹੁਣ ਕੀ ਹੋਇਆ ਕਿ ਇਸ ਸਾਲ ਕਿਉਂਕਿ ਅਸੀਂ ਹੁਣ ਲਾਈਫ ਬੈਕ ਟੂ ਨੋਰਮਲ, ਮਾਸਕਸ ਹਟ ਗਏ ਨੇ, ਬੱਚੇ ਸਕੂਲਾਂ 'ਚ ਨੇ, ਨੋਰਮਲ ਸੋਸ਼ਲ ਗੈਦਰਿੰਗਸ ਹੋ ਰਹੀਆਂ ਨੇ। ਸੋ ਉਹ ਜਿਹੜੀਆਂ 3 ਸਾਲਾਂ 'ਚ ਇਨਫੈਕਸ਼ਨਸ ਨਹੀਂ ਨਾ ਹੋਈਆਂ, ਉਹ ਸਾਰੀਆਂ ਬੱਚਿਆਂ ਨੂੰ ਅਨਫੋਰਚੂਨੇਟਲੀ ਪੂਰੇ ਜ਼ੋਰ ਦੇ ਨਾਲ ਹੁਣ ਪਿਛਲੇ ਕੁਝ ਹਫ਼ਤਿਆਂ 'ਚ ਬੈਕ ਟੂ ਬੈਕ ਇਨਫੈਕਸ਼ਨਸ ਜਿਹੜੀਆਂ ਨੇ ਬੱਚਿਆਂ 'ਚ ਬਹੁਤ ਹੋ ਰਹੀਆਂ ਨੇ। ਉਹਦੇ ਇੱਕ ਕਾਰਨ ਤਾਂ ਇਹ ਸੀ ਕਿ ਹੋਈਆਂ ਨਹੀਂ, ਸੋ ਹੁਣ ਹੋਣੀਆਂ ਤਾਂ ਹੈ ਹੀ ਸੀ, ਬਿਕਾਜ਼ ਦੀਜ਼ ਆਰ ਨੋਰਮਲ ਚਾਈਲਡਹੁੱਡ ਇਨਫੈਕਸ਼ਨਸ, ਵਾਇਰਸਿਸ। ਸੋ ਇਹ ਜੇ 1 ਸਾਲ ਨਹੀਂ ਹੋਈਆਂ, ਲਾਈਕ ਇਟਸ ਪਾਰਟ ਆਫ ਬੀਇੰਗ ਅ ਚਾਈਲਡ, ਇਹ ਇਨਫੈਕਸ਼ਨਸ ਹੁੰਦੀਆਂ ਨੇ ਬੱਚਿਆਂ ਦੇ ਵਿੱਚ। ਸੋ ਉਸ ਕਾਰਨ ਕਰਕੇ ਇਹ ਸਾਰੀਆਂ ਇਨਫੈਕਸ਼ਨ ਜਿੱਦਾਂ ਗੈਦਰ ਹੋ ਗਈਆਂ, ਇਕੱਠੀਆਂ ਸਪਰੈਡ ਹੋ ਰਹੀਆਂ ਨੇ। ਸੈਕੰਡਲੀ, ਬੱਚਿਆਂ ਦੀ ਇਮਿਊਨਿਟੀ ਵੀ ਵਾਕਈ 'ਚ ਹੀ ਘੱਟ ਗਈ ਪਿਛਲੇ 3 ਸਾਲਾਂ ਦੇ ਵਿੱਚ, ਕਿਉਂਕਿ ਜਦੋਂ ਤੁਹਾਨੂੰ ਆਮ ਜ਼ੁਕਾਮ ਹੋਇਆ, ਆਮ ਵਾਇਰਸ ਹੋਈ, ਤੁਹਾਡੀ ਬਾਡੀ ਇਮਿਊਨਿਟੀ ਪਿਕ ਕਰਦੀ ਹੈ। ਕੁਛ ਦੇਰ ਲਈ ਤੁਸੀਂ ਉਸ ਚੀਜ਼ ਤੋਂ, ਤੁਹਾਡੀ ਬਾਡੀ 'ਚ ਬਚਾਅ ਹੁੰਦਾ ਉਸ ਤੋਂ, ਪਰ ਬੱਚਿਆਂ 'ਚੋਂ ਇਮਿਊਨਿਟੀ ਘੱਟ ਸੀ।
ਸੋ ਜਿਹੜੀਆਂ ਆਮ ਵਾਇਰਸਿਸ ਵੀ ਨੇ ਉਹ ਬੱਚਿਆਂ ਨੂੰ ਇਸ ਵਾਰੀ ਜ਼ਿਆਦਾ ਸਿੱਕ ਕਰ ਰਹੀਆਂ ਨੇ। ਆਮ ਜ਼ੁਕਾਮ ਵੀ ਜਿਹੜਾ ਬੱਚਿਆਂ ਨੂੰ ਜ਼ਿਆਦਾ ਬੁਖਾਰ, ਜ਼ਿਆਦਾ ਖਾਂਸੀ, ਜ਼ਿਆਦਾ ਸਿਕਨੈਸ ਕਰ ਰਿਹਾ ਆ। ਸੋ ਡੈਫੀਨੇਟਲੀ ਇਹ ਟ੍ਰੈਂਡ ਅਸੀਂ ਦੇਖਿਆ ਪਿਛਲੇ ਕੁਛ ਹਫ਼ਤਿਆਂ 'ਚ। ਜਿਹੜੀਆਂ ਵਾਇਰਲ ਇਨਫੈਕਸ਼ਨਸ ਨੇ ਬੱਚਿਆਂ 'ਚ ਕਾਫੀ ਜ਼ਿਆਦਾ ਨੇ, ਡਿਫਰੈਂਟ ਟਾਈਪ ਆਫ ਵਾਇਰਸਿਸ। ਇਹ ਨਹੀਂ ਕਿ ਇੱਕ ਵਾਇਰਸ। ਕੋਵਿਡ ਕਰਕੇ ਤਾਂ ਅਸੀਂ ਘੱਟ ਦੇਖ ਰਹੇ ਹਾਂ। ਜਿਹੜੀਆਂ ਆਮ ਬੱਚਿਆਂ 'ਚ ਵਾਇਰਸਿਸ ਜਿਹੜੀਆਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਨੇ, ਉਹ ਸਾਰੀਆਂ ਦੀ ਇਨਫੈਕਸ਼ਨ ਅਸੀਂ ਜ਼ਿਆਦਾ ਦੇਖ ਰਹੇ ਹਾਂ ਇਸ ਵਾਰ। ਅੱਛਾ, ਸਰੀ ਦੀ ਆਬਾਦੀ ਹੁਣ ਜੇ ਅਸੀਂ ਰਿਫਿਊਜੀਜ਼ ਅਤੇ ਇੰਟਰਨੈਸ਼ਨਲ ਸਟੂਡੈਂਟਸ ਅਤੇ ਨਵੇਂ ਇਮੀਗ੍ਰੈਂਟਸ ਗਿਣਦੇ ਹਾਂ, ਤਕਰੀਬਨ 6.5 ਲੱਖ ਹੋ ਗਈ ਆ। ਬਿਲਕੁਲ। ਔਰ ਸਰੀ ਦੇ ਹੌਸਪੀਟਲ ਦੇ ਵਿੱਚ ਹੁਣ ਕੀ ਸਿਚੁਏਸ਼ਨ ਆ, ਖਾਸ ਤੌਰ 'ਤੇ ਜਦੋਂ ਬੱਚਿਆਂ ਨੂੰ ਅਸੀਂ ਲੈ ਕੇ ਜਾਂਦੇ ਹਾਂ? ਕਿਵੇਂ ਤੁਸੀਂ ਡਿਸਾਈਡ ਕਰਦੇ ਹੋ ਕਿਹੜੇ ਬੱਚੇ ਨੂੰ ਦਾਖਲ ਕਰਨਾ, ਕਿਹਨੂੰ ਨਹੀਂ ਕਰਨਾ? ਇਹ ਤਾਂ ਤੁਸੀਂ ਬੜਾ ਹੀ ਜ਼ਰੂਰੀ ਅਤੇ ਆਲਸੋ ਅ ਸਟਰੈਸਫੁਲ ਕੁਐਸਚਨ, ਕਿਉਂਕਿ ਐਜ਼ ਅ ਪੀਡੀਆਟ੍ਰੀਸ਼ਨ ਜਦੋਂ ਅਸੀਂ ਹੌਸਪੀਟਲ 'ਚ ਕੰਮ ਕਰਦੇ ਹਾਂ, ਆਮ ਸ਼ੋਰ ਡਾਕਟਰ ਗਿੱਲ ਵੀ ਇਸ ਚੀਜ਼ ਨੂੰ ਐਕਨੋਲੇਜ ਕਰਨਗੇ। ਬੜਾ ਮੁਸ਼ਕਿਲ ਹੈ ਕਿ ਐਜ਼ ਏ ਡਾਕਟਰ ਤੁਸੀਂ ਕੇਅਰ ਪ੍ਰੋਵਾਈਡ ਕਰਨਾ ਚਾਹੁੰਦੇ ਆ, ਪਰ ਜਦੋਂ ਸਾਡੇ ਕੋਲ ਸਪੇਸ ਘੱਟ ਹੋਵੇ, ਜਦੋਂ ਸਾਡੇ ਕੋਲ ਰੀਸੋਰਸਿਸ ਘੱਟ ਹੋਣ, ਤਾਂ ਹੱਥ ਜਿੱਦਾਂ ਬੰਨੇ ਜਾਂਦੇ ਨੇ, ਬੜਾ ਮੁਸ਼ਕਿਲ ਲੱਗਦਾ ਆ। ਸੋ ਰਾਈਟ ਨਾਓ ਤੁਸੀਂ ਜਿੱਦਾਂ ਮੈਂਸ਼ਨ ਕੀਤਾ ਕਿ ਮੈਜੋਰਿਟੀ ਆਫ ਪੀਡੀਆਟ੍ਰਿਕ ਪਾਪੂਲੇਸ਼ਨ ਸਾਡੀ ਇਸ ਪੂਰੀ ਪ੍ਰੋਵਿੰਸ ਦੀ ਫਰੇਜ਼ਰ ਹੈਲਥ ਜਿਹੜੀ ਹੈ ਨਾ, 40% ਜਿਹੜੇ ਬੱਚੇ ਪੂਰੇ ਪ੍ਰੋਵਿੰਸ ਦੇ ਫਰੇਜ਼ਰ ਹੈਲਥ ਕੇਟਰ ਕਰਦਾ ਆ ਬੱਚਿਆਂ ਨੂੰ। ਸੋ ਪਰ ਇੱਥੇ ਸਾਡੀ ਜਿਹੜੀ ਪੀਡੀਆਟ੍ਰਿਕ ਸਰਵਿਸਿਜ਼ ਨੇ ਬਹੁਤ ਲਿਮਿਟਿਡ ਨੇ। ਅਸੀਂ ਕਹਿੰਦੇ ਹਾਂ ਕਿ ਸਾਡਾ ਪੀਡੀਆਟ੍ਰਿਕ ਐਮਰਜੈਂਸੀ ਡਿਪਾਰਟਮੈਂਟ ਹੈ, ਬੜਾ ਹੀ ਆਈ ਥਿੰਕ ਵੀ ਵਰਕ ਵੈਰੀ ਹਾਰਡ ਐਂਡ ਇਟਸ ਏ ਵੈਰੀ ਵੈਲ ਰਨ ਪੀਡੀਆਟ੍ਰਿਕ ਡਿਪਾਰਟਮੈਂਟ। ਪਰ ਪ੍ਰੋਬਲਮ ਆਉਂਦੀ ਹੈ ਕਿ ਕਿੰਨੇ ਬੱਚੇ ਨੇ ਅਤੇ ਕਿੰਨਾ ਕੁ ਸਾਡੇ ਕੋਲ ਉੱਥੇ ਲਿਮਿਟਿਡ ਰੀਸੋਰਸਿਸ ਨੇ। ਹੁਣ ਜਸਟ ਟੂ ਗਿਵ ਯੂ ਐਨ ਆਈਡੀਆ, ਸਾਡਾ ਪੀਡੀਆਟ੍ਰਿਕ ਐਮਰਜੈਂਸੀ ਰੂਮ ਜਿਹੜਾ ਨਾ 12 ਟਰੀਟਮੈਂਟ ਸਪੇਸਿਸ ਨੇ ਸਾਡੇ ਕੋਲ, ਠੀਕ ਹੈ। ਹੁਣ ਇੱਕ ਦਿਨ ਦੇ ਵਿੱਚ ਤੁਸੀਂ 250 ਬੱਚੇ ਨੂੰ ਚੈੱਕ ਕਰ ਰਹੇ ਆ। ਇਹ ਨਹੀਂ ਹੈ ਕਿ ਸਿਰਫ ਚੈੱਕ ਹੀ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਤੁਸੀਂ ਉਹਨਾਂ ਨੂੰ ਇਟਸ ਅ ਫੁੱਲ ਆਵਰਸ ਆਫ ਅਸੈਸਮੈਂਟ, ਟਰੀਟਮੈਂਟ, IVs ਐਂਡ ਚੈਸਟ ਐਕਸ-ਰੇਜ਼, ਬਲੱਡ ਟੈਸਟ। ਅਤੇ ਜੇ 12 ਹੀ ਸਪੇਸ ਨੇ, ਤੁਸੀਂ ਕਿੰਨੀ ਕੁ ਮੁਸ਼ਕਿਲ ਨਾਲ ਉਹ ਸਾਰੇ ਬੱਚਿਆਂ ਦੀ ਟਰੀਟਮੈਂਟ ਤੁਸੀਂ, and also for the nurses and the whole staff too. So ਇਹ ਸਪੇਸ ਤਾਂ ਹੈਗੀ ਐਮਰਜੈਂਸੀ ਡਿਪਾਰਟਮੈਂਟ 'ਚ। ਐਜ਼ ਏ ਪੀਡੀਆਟ੍ਰੀਸ਼ਨ ਅਸੀਂ ਬੜੀ ਦੇਰ ਤੋਂ ਐਡਵੋਕੇਟ ਕਰ ਰਹੇ ਹਾਂ ਕਿ ਸਾਡਾ ਜਿਹੜਾ ਪੀਡੀਆਟ੍ਰਿਕ ਵਾਰਡ ਹੈ ਉਸ ਚੀਜ਼ ਨੂੰ ਇਨਕਰੀਜ਼ ਕੀਤਾ ਜਾਏ। ਜਿਹੜੇ ਪੀਡੀਆਟ੍ਰਿਕ ਸਪੇਸ ਹੈਗੀ ਨਾ, ਜਿਹੜੇ ਐਡਮਿਸ਼ਨ ਵਾਰਡ ਹੈਗੀ ਆ, ਮੈਨੂੰ ਸਰੀ ਹੌਸਪੀਟਲ ਕੰਮ ਕਰਦਿਆਂ 7 ਸਾਲ ਹੋ ਗਏ ਨੇ। ਇਹ ਸਪੇਸ ਜਿਹੜੀ ਹੈ ਨਾ, ਬਹੁਤ ਦੇਰ ਤੋਂ ਇੰਨੇ ਹੀ ਨੰਬਰ ਨੇ। ਸਾਡੀ ਪਾਪੂਲੇਸ਼ਨ ਇੰਨੀ ਵੱਧ ਗਈ ਪਰ ਉਹ ਪੀਡੀਆਟ੍ਰਿਕ ਸਪੇਸ ਇਨਕਰੀਜ਼ ਨਹੀਂ ਹੋਈ। ਰਾਈਟ ਨਾਓ ਸਾਡੇ ਕੋਲ ਐਡਮਿਸ਼ਨ ਬੈੱਡ ਸਿਰਫ ਹੈਗੇ ਨੇ 16। ਉਹਦੇ 'ਚੋਂ ਵੀ ਅੱਧੇ ਜਿਹੜੇ ਨੇ ਉਹ ਜਿੱਦਾਂ ENT ਸਰਜਰੀਜ਼ ਜਾਂ ਟੌਨਸਿਲਸ ਰਿਮੂਵ ਕੀਤੇ ਜਾਂ ਸਰਜੀਕਲ ਪੇਸ਼ੈਂਟਸ ਜਿਹੜੇ ਉਹ ਵੀ ਬੈੱਡ ਲੈਂਦੇ ਨੇ। ਇਫੈਕਟਿਵਲੀ ਸਾਡੇ ਕੋਲ 10 ਕੁ ਬੈੱਡ ਰਹਿ ਜਾਂਦੇ ਨੇ ਜਿਹੜੇ ਸਿੱਖ ਬੱਚਿਆਂ ਨੂੰ ਐਡਮਿਟ ਕਰਨ ਲਈ। ਸੋ ਇਟ ਬਿਕਮਸ ਰੀਅਲੀ ਅ ਬਿਗ ਪ੍ਰੋਬਲਮ, ਰਾਈਟ? ਕਿਉਂਕਿ ਜਿੱਦਾਂ ਹੁਣ ਮੈਂ ਕੱਲ੍ਹ ਹੌਸਪੀਟਲ 'ਚ ਸੀ, ਜੇ ਹੁਣ ਬੈੱਡ ਨਹੀਂ ਹੈਗਾ, ਤੁਸੀਂ ਟਰਾਂਸਫਰ ਕਰ ਰਹੇ ਆ, ਤੁਸੀਂ ਵੇਟ ਕਰ ਰਹੇ ਆ, ਤੁਸੀਂ ਐਂਬੂਲੈਂਸ ਦੀ ਵੇਟ ਕਰ ਰਹੇ ਆ, ਤੁਸੀਂ ਬੱਚਿਆਂ ਨੂੰ ਕਦੀ ਲੈਂਗਲੀ ਭੇਜ ਰਹੇ ਆ, ਕਦੀ ਰੋਇਲ ਕੋਲੰਬੀਅਨ ਭੇਜ ਰਹੇ ਆ। So it is, it's hard and I recognize that and parents ਵੀ recognize ਕਰਦੇ ਨੇ and ਅਸੀਂ ਵੀ ਇਸ ਚੀਜ਼ ਨੂੰ acknowledge ਕਰਦੇ ਹਾਂ। But I think, as a department, we're trying our best. We are advocating. The emergency department is advocating. As a pediatrician, we are advocating for more space and more resources because, our population, pediatric population is really big and we need to take care of our kids in our own community. ਡਾਕਟਰ ਰੈਂਡੀ ਗਿੱਲ ਜੀ, ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗਾ ਇਸ ਬਾਰੇ, ਕਿਉਂਕਿ ਤੁਸੀਂ ਐਮਰਜੈਂਸੀ 'ਚ ਕੰਮ ਕਰਦੇ ਬਹੁਤ ਵਰ੍ਹਿਆਂ ਤੋਂ। ਹੁਣ ਜਿਹੜਾ ਨਵਾਂ ਹੌਸਪੀਟਲ ਬਣ ਰਿਹਾ ਉਹਦੇ ਵਿੱਚ ਪੀਡੀਆਟ੍ਰਿਕਸ ਡਿਪਾਰਟਮੈਂਟ ਹੈਗਾ? ਨਹੀਂ, ਜਿਹੜਾ ਨਵਾਂ ਹਸਪੀਟਲ ਬਣਨਾ ਹੈਗਾ ਉਹਦੇ ਵਿੱਚ ਕੋਈ ਪਲਾਨ ਹੈ ਨਹੀਂਗਾ ਪੀਡੀਆਟ੍ਰਿਕ ਇਨ ਪੇਸ਼ੈਂਟ ਵਾਸਤੇ, ਪੀਡੀਆਟ੍ਰਿਕ ICU ਵਾਸਤੇ ਔਰ ਈਵਨ ਪੀਡੀਆਟ੍ਰਿਕ ਐਮਰਜੈਂਸੀ ਡਿਪਾਰਟਮੈਂਟ ਵਾਸਤੇ। ਸੋ ਜਿਹੜੀ ਆਪਣੀ ਹੁਣ ਆਲਰੇਡੀ ਆਪਾਂ behind the 8 ball ਕਹਿੰਦੇ ਹਾਂ, ਜਿਵੇਂ we already behind, our population ਨਹੀਂ ਵੱਧਦੀ ਆ, we are not meeting our demands. ਅਤੇ ਜਿਹੜੀ ਆਪਣੀ future $1.7 billion provincial government ਨੇ ਲਾਉਣਾ, we are not going to solve our growing problem. ਤੁਹਾਡਾ ਜਿਹੜਾ ਫਰੇਜ਼ਰ ਹੈਲਥ ਦਾ ਬੋਰਡ ਆ ਜਾਂ ਜਿਹੜੇ CEO ਨੇ ਜਾਂ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਤੁਸੀਂ ਦੱਸਿਆ ਹੀ ਨਹੀਂ ਕਦੇ? ਦੇਖੋ, ਉਹਨਾਂ ਨੂੰ ਕਿਵੇਂ ਨਹੀਂ ਪਤਾ? They have to know. ਜਦੋਂ ਉਹ position 'ਚ ਹੈਗੇ ਆ, they are very educated. They see the whole picture,
ਐਂਡ ਇਹੀ ਆਪਣੇ ਵਾਸਤੇ ਥੋੜ੍ਹਾ ਜਿਹਾ ਫਰਸਟ੍ਰੇਸ਼ਨ ਹੋ ਜਾਂਦਾ that ਜਦੋਂ ਆਪਣੀ ਪਾਪੂਲੇਸ਼ਨ ਹੁਣ ਜਿਵੇਂ ਤੁਸੀਂ ਕਿਹਾ 600,000 650,000 ਲੋਕ ਹੈਗੇ ਆਪਣੇ Surrey is the fastest growing city in the province ਜਿਹੜੀ Surrey Memorial Hospital ਹੈਗੀ is the second busiest hospital in the country so ਜਦੋਂ ਆਪਾਂ ਨੂੰ already ਆਪਾਂ overburden ਹੈਗੇ ਆ with the population and the disease that ਆਪਾਂ ਉਹ infrastructure ਕਿਵੇਂ ਨਹੀਂ ਬਣਾਉਣਾ ਹੁਣ ਜਿਵੇਂ ਜਦੋਂ ਆਪਾਂ population ਦੇਖਦੇ ਹਾਂ 650,000 people majority ਤਾਂ ਹੈਗੇ aging population ਉਹਨਾਂ ਨੂੰ services ਚਾਹੀਦੀਆਂ ਜਿਹੜੀਆਂ ਹੈਗੀਆਂ for acute care service stroke ਦੀ heart attack ਦੀ ਜਿਹੜੀ major population growth ਹੈਗੀ ਆ ਉਹ ਹੈਗੀ ਆ young families with kids ਜਿਹੜੇ ਕਲੇਟਨ ਦਾ ਜਾਂਦੇ ਆ North Surrey Grandview Heights ਹੁਣ ਜਦੋਂ ਆਪਾਂ ਆਪਦੇ ਜਵਾਕਾਂ ਦਾ ਫਿਊਚਰ ਨਹੀਂ ਦੇਖਣਾ ਜਿਹੜੀ ਉਹ population growth ਹੈਗੀ ਆ ਆਪਾਂ inpatient ਵਧਾਉਣਾ ਨਹੀਂ one Surrey Memorial Hospital ਵਿੱਚ ਤੇ new hospital ਵਿੱਚ ਆਪਾਂ ਸੋਚਣਾ ਹੀ ਨਹੀਂ so that is a big concern for us so ਤਾਂ ਹੀ ਅਸੀਂ radio show ਤੇ ਆਉਂਦੇ ਹਾਂ we put out the Harjinder Foundation Surrey Memorial Foundation ਨੇ ਵੀ Surrey Memorial Hospital Foundation ਵੱਖਰੀ ਆ ਜਿਹੜੀ Surrey Memorial Hospital ਜਿਹੜੀ foundation ਦੀ ਤੁਸੀਂ ਗੱਲ ਕਰਦੇ ਆ that's different ਜਿਹੜੀ decision ਬਣਾਉਂਦੇ ਅਸੀਂ ਵੀ ਹੁਣ big campaign ਕੀਤੀ ਹੋਈ ਆ that ਜਿਹੜੇ ਆਪਣੇ ਜਵਾਕ ਹੈਗੇ ਜਿਹੜੇ ਬਿਮਾਰ ਹੈਗੇ to keep them in Surrey and how can you keep them ਜੇ ਥਾਂ ਹੀ ਨਹੀਂ ਡਾਕਟਰ ਬਲ ਕਹਿ ਰਿਹਾ ਕਿ ਥਾਂ ਨਹੀਂ no but that's the thing ਮੇਰਾ ਇੱਕ ਡਾਕਟਰ ਦੋਸਤ ਆ oncologist ਆ ਉਹ ਕਹਿੰਦਾ ਵੀ ਥਾਂ ਦੀ ਘਾਟ ਹੋਣ ਕਰਕੇ ਉਹ ਕਿਸੇ ਹੋਰ ਹਸਪੀਟਲ 'ਚ ਆ ਕਹਿੰਦਾ ਜਦੋਂ ਮੈਨੂੰ ਪਤਾ ਮੈਂ ਮਰੀਜ਼ ਨੂੰ ਘਰੇ ਭੇਜ ਰਿਹਾ ਮੈਂ ਇਹਨੂੰ ਦਾਖਲ ਨਹੀਂ ਕਰ ਸਕਦਾ ਕਹਿੰਦਾ ਮੈਂ ਇਕੱਲਾ ਜਾ ਕੇ ਕਮਰੇ 'ਚ ਵੜ ਕੇ ਰੋਣਾ ਹੰਝੂ ਸੁੱਟਦਾ ਕਹਿੰਦਾ ਕਾਫੀ ਦੇਰ ਬਾਅਦ ਕਹਿੰਦਾ ਮੈਂ ਫਿਰ ਤੌਲੀਏ ਨਾਲ ਆਪਣਾ ਚਿਹਰਾ ਸਾਫ਼ ਕਰਕੇ ਨਰਸਾਂ ਨਾਲ ਵੇਖ ਲੈਣ ਫਿਰ ਮੈਂ ਆਪਣੇ ਕੰਮ 'ਚ ਰੁੱਝ ਜਾਣਾ ਦੇਖੋ ਜਿਵੇਂ ਹੁਣ ਅਸੀਂ ਸਾਰੀ ਉਮਰ ਡਾਕਟਰ ਬਲ ਨੇ ਅਸੀਂ ਜਵਾਕਾਂ ਤੋਂ ਸੋਚ ਹੈ ਕਿ ਡਾਕਟਰ ਬਣਨਾ ਟਾਈਮ ਲੱਗਦਾ ਐਨਰਜੀ ਲੱਗਦੀ ਹੈ ਸਾਰੀ ਫੈਮਿਲੀ ਇਕੱਠੀ ਹੋ ਕੇ ਤੁਹਾਨੂੰ ਬਣਾਉਂਦੀ ਆ ਰਾਈਟ ਅਸੀਂ ਤਾਂ ਬਣਦੇ ਹਾਂ ਬਿਕਾਜ਼ ਅਸੀਂ ਲੋਕਾਂ ਨੂੰ ਟੇਕ ਕੇਅਰ ਕਰ ਸਕਦੇ ਹਾਂ ਅਤੇ ਜਦੋਂ ਸਾਡੇ ਕੋਲ ਉਹ ਸੋ ਮੈਂ 100% ਸਿੰਪੈਥਾਈਜ਼ ਕਰ ਸਕਦਾ ਜਿਹੜੇ ਤੁਸੀਂ ਡਾਕਟਰ ਨਾਲ ਗੱਲ ਕਰਦੇ ਬਿਕਾਜ਼ ਸਾਰਿਆਂ ਨੂੰ ਇਹ ਫੀਲਿੰਗ ਹੁੰਦੀ ਆ ਦੈਟ ਸਾਡੀ ਤਾਂ ਅਸੀਂ ਵੀ ਵਾਂਟ ਟੂ ਟਰੀਟ ਪੇਸ਼ੈਂਟਸ ਐਂਡ ਵੀ ਵਾਂਟ ਟੂ ਮੇਕ them better that's our sole purpose ਸੋ ਜਦੋਂ ਸਾਡੇ ਕੋਲ ਇਹ ਜਿਹੇ ਰਿਸੋਰਸਿਸ ਨਹੀਂ ਹੁੰਦੇ ਸਾਡੇ ਵਾਸਤੇ ਵੀ ਬਹੁਤ ਫਰਸਟ੍ਰੇਸ਼ਨ ਹੈਗੀ ਆ ਡਾਕਟਰ ਮੈਂ ਰਿਸਪੈਕਟਫੁਲੀ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਪੁੱਛਣੀ ਚਾਹੁੰਦਾ ਕਿ ਜੇ ਇਹ ਸਿਚੁਏਸ਼ਨ ਆ ਤਾਂ ਰੋਇਲ ਕੋਲੰਬੀਅਨ ਦੇ ਡਾਕਟਰਸ ਜਿਹੜੇ ਨੇ ਜਦੋਂ ਇਹੋ ਜਿਹੀ ਫਰਸਟ੍ਰੇਸ਼ਨ ਉਹ ਫੀਲ ਕਰਦੇ ਨੇ ਉਹ ਇਕੱਠੇ ਹੋ ਕੇ ਉਹਨਾਂ ਨੇ ਇੱਕ ਜਥੇਬੰਦੀ ਬਣਾਈ ਹੋਈ ਆ ਉਹ ਚਿੱਠੀ ਲਿਖਦੇ ਨੇ ਹੈਲਥ ਮਿਨਿਸਟਰ ਨੂੰ ਸਰੀ ਮੈਮੋਰੀਅਲ ਹਸਪੀਟਲ ਦੇ ਡਾਕਟਰ ਤੁਸੀਂ ਕਦੇ ਇਹੋ ਜਿਹਾ ਉਪਰਾਲਾ ਕਿਉਂ ਨਹੀਂ ਕਰਦੇ ਡਾਕਟਰਾਂ ਵੱਲੋਂ ਆਵਾਜ਼ ਨਹੀਂ ਉੱਠ ਰਹੀ ਤੇਜ਼ੀ ਨਾਲ ਮੀਡੀਆ ਤੋਂ ਉੱਠ ਰਹੀ ਹੈ ਰੈਡ FM ਤੋਂ ਉੱਠ ਰਹੀ ਹੈ ਹੋਰ ਮੇਰੇ ਸਾਥੀ ਨੇ ਜਿਹੜੇ ਬ੍ਰੌਡਕਾਸਟਰ ਉਹ ਉਠਾ ਰਹੇ ਨੇ ਲੇਕਿਨ ਰਿਸਪੈਕਟਫੁਲੀ ਡਾਕਟਰਸ ਕਿਉਂ ਨਹੀਂ ਉਠਾ ਰਹੇ ਕੋਈ ਦਬਾਅ ਆ ਕੋਈ ਪ੍ਰੈਸ਼ਰ ਹੈ No, because ਸਾਨੂੰ ਕੋਈ ਡਰ ਹੈ ਨਹੀਂਗਾ being outspoken ਹੁਣ I don't ਮੈਨੂੰ ਬਾਲਾ ਵੀ ਨਹੀਂ ਕਰਨਾ ਚਾਹੀਦਾ but because ਤੁਸੀਂ ਕਿਹਾ like I wrote a letter in Darpin addressing this I've come on your show multiple times addressing this we're here today addressing this but ਜਿਹੜੀ ਡਾਕਟਰ ਨਹੀਂ ਇਕੱਲੇ ਚੇਂਜ ਕਰ ਸਕਦੇ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ that this has to be a grassroots movement ਜਿਹੜੀ ਆਪਣੀ ਕਮਿਊਨਿਟੀ ਹੈਗੀ ਹੁਣ ਆਪਾਂ ਸਾਰੇ ਟੈਕਸ ਪੇਅਰ ਹੈਗੇ ਆ ਐਂਡ ਜਿਹੜੇ ਆਪਣੇ ਟੈਕਸਿਸ ਆਪਾਂ Surrey ਦੇ ਵਿੱਚ ਇਕੱਠੇ ਕਰਦੇ ਹਾਂ that it goes to everybody ਜਿਹੜੀ ਆਪਣੀ ਹੈਲਥ ਕੇਅਰ ਸਿਸਟਮ ਹੈਗੀ universal health care system funded by the taxpayer and available to all right so ਹੁਣ ਆਪਾਂ ਨੂੰ ਆਪਣੀ ਕਮਿਊਨਿਟੀ ਨੂੰ ਅਪਰਾਈਜ਼ ਹੋਣਾ ਚਾਹੀਦਾ and talk about and push the politicians to make the change ਇਕੱਲੇ ਫਿਜ਼ੀਸ਼ੀਅਨ ਨਹੀਂ ਕਰ ਸਕਦੇ ਰਾਈਟ ਇਹ ਸਾਰੀ ਕਮਿਊਨਿਟੀ ਦੀ ਇਕੱਠੀ ਹੋ ਕੇ ਇੱਕ ਵੋਇਸ ਹੋਣੀ ਚਾਹੀਦੀ ਹੈ and that's what we've advocated for And Mr. Thind, I would like to say that हो सकता है कि बहुत सारे डॉक्टर loudly या बाहर आके ਉੱਚੀ ਬੋਲ ਕੇ ਇਸ ਚੀਜ਼ ਦੇ ਬਾਰੇ ਐਡਵੋਕੇਸੀ ਨਹੀਂ ਕਰ ਰਹੇ ਬਟ ਇੰਟਰਨਲੀ ਵੀ ਡੂ ਦੈਟ ਅ ਲੋਟ 2019 ਤੋਂ ਲੈ ਕੇ 2021 ਤੱਕ ਮੈਂ ਡਿਪਾਰਟਮੈਂਟ ਹੈਡ ਸੀ ਪੀਡੀਆਟ੍ਰਿਕਸ ਦੀ ਸਰੀ ਹਸਪੀਟਲ ਦੇ ਵਿੱਚ ਐਂਡ ਆਈ ਵਾਂਟ ਟੂ ਅਸ਼ੋਰ ਯੂ ਐਵਰੀ ਸਿੰਗਲ ਡੇ ਇਸ ਚੀਜ਼ ਦੀ ਫਾਈਟ ਜਿਹੜੀ ਹੈ ਇੰਟਰਨਲੀ ਚੱਲਦੀ ਹੈ ਸਾਡੀ ਤਾਂ ਅਸੀਂ ਜਿੱਦਾਂ ਛੋਟੇ ਲੈਵਲ ਤੋਂ ਵੀ ਸ਼ੁਰੂ ਕਰਦੇ ਹਾਂ ਕਿ ਸਾਨੂੰ 2 ਬੈੱਡ ਹੀ ਹੋਰ ਦੇ ਦਿਓ ਉਹ ਵੀ ਇੰਨਾ ਮੁਸ਼ਕਿਲ ਹੋ ਜਾਂਦਾ ਹੈ ਕਈ ਵਾਰੀ ਇਹੋ ਜਿਹੀ ਛੋਟੀ ਚੇਂਜ ਨੂੰ ਵੀ ਕ੍ਰੀਏਟ ਕਰਨਾ and obviously ਅਸੀਂ ਇਹ ਨਹੀਂ ਕਿ ਸਿੱਧਾ ਮਿਨਿਸਟਰ ਕੋਲ ਜਾਂਦੇ ਹਾਂ ਪਰ there is a systematic way of doing things there are decision makers at the hospital level at the provincial level so
ਇਹ ਜਿੱਦਾਂ ਪਹਿਲਾਂ ਇਸ ਲੈਵਲ 'ਤੇ ਜਾਈਦਾ ਫਿਰ ਉਸ ਤੋਂ ਉੱਪਰ ਲੈਵਲ 'ਤੇ ਜਾਈਦਾ ਆ, ਪਰ ਇਹ ਚੇਂਜਸ ਇੰਨੇ ਸੌਖੇ ਨਹੀਂ ਹੋ ਰਹੇ ਜਿੰਨੇ ਕਿ ਸਾਨੂੰ ਲੱਗਦਾ ਹੈ ਕਿ ਹੋਣੇ ਚਾਹੀਦੇ ਆ। ਮੈਂ ਤੁਹਾਡੀ ਸਾਰੇ ਡਾਕਟਰਸ ਦੀ ਵੀ ਫਰਸਟ੍ਰੇਸ਼ਨ ਸਮਝਦਾ। ਕਦੇ ਇਸ ਤਰ੍ਹਾਂ ਹੋ ਸਕਿਆ ਡਾਕਟਰ ਗਿੱਲ ਕਿ ਤੁਸੀਂ ਡਾਕਟਰਸ ਇਕੱਠੇ ਹੋ ਕੇ ਡਾਕਟਰ ਵਿਕਟੋਰੀਆ ਲੀ ਨੂੰ ਮਿਲੇ ਹੋਵੋ, ਤੁਸੀਂ ਕਹੋ ਕਿ ਦੇਖੋ ਸਾਨੂੰ ਕੰਮ ਕਰਨਾ ਮੁਸ਼ਕਿਲ ਹੋ ਰਿਹਾ, ਸਾਡੇ ਗਲ ਭਰ ਜਾਂਦਾ ਜਦੋਂ ਅਸੀਂ ਕਿਸੇ ਬਿਮਾਰ ਬੱਚੇ ਨੂੰ ਵਾਪਸ ਭੇਜ ਰਹੇ ਹਾਂ, ਸਾਨੂੰ ਆਹ ਚਾਹੀਦਾ, ਇੱਥੇ ਆਪਰੇਟ ਨਹੀਂ ਕਰਨਾ। ਤੁਸੀਂ ਮਿਨਿਸਟਰ ਨਾਲ ਸਿੱਧੀ ਗੱਲਬਾਤ ਕਰਕੇ, ਉਹ ਯਾਰ ਛੋਟੇ ਨਿਊ ਵੈਸਟਮਿਨਿਸਟਰ ਛੋਟਾ ਜਿਹਾ ਸ਼ਹਿਰ ਆ, ਉੱਥੇ 48 ਬੈੱਡ ਦਿੱਤੇ ਜਾ ਰਹੇ ਨੇ ਜਿਹੜੇ ਡਿਪਾਰਟਮੈਂਟ 'ਚ ਬੱਚਿਆਂ ਦੇ ਡਿਪਾਰਟਮੈਂਟ ਜਿੱਥੇ ਬੱਚੇ ਪੈਦਾ ਹੁੰਦੇ ਨੇ। ਸਰੀ ਮੈਮੋਰੀਅਲ ਦੇ ਵਿੱਚ 6.5 ਲੱਖ ਦੇ ਨੂੰ ਇੰਨੇ ਸਾਲਾਂ ਦੇ ਵਿੱਚ 4 ਬੈੱਡ ਵਧੇ ਨੇ। ਸੋ ਨਿੱਕੀਓ ਸਾਡਾ ਚੁੱਕ ਕੇ ਲੈ ਗਏ ਨੇ। ਹੁਣ ਇਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਡਾਕਟਰ ਲੀ ਨਾਲ ਨਹੀਂ ਕਰ ਸਕਦੇ? I would like to correct, so NICU is there, ਸਾਡਾ full functioning NICU ਹੈਗਾ ਆ। I want to make sure ਕਿ community ਨੂੰ ਇਹਨਾਂ ਮੈਸੇਜ ਮਿਲੇ ਕਿ NICU ਹੈ ਨਹੀਂ। So NICU is a 40 bed NICU, no change. In fact, NICU is expanding at Surrey. ਦੇਖੋ NICU ਚੁੱਕ ਕੇ ਲੈ ਗਏ ਸੀ, ਜਿਹੜੇ NICU ਦੇ ਬੈੱਡ ਆਏ ਸੀ ਉਹਨੂੰ ਰੋਲ ਕਲੰਬੀਅਨ 'ਚ ਲੈ ਗਏ। ਅਸੀਂ ਵੀ ਉਦੋਂ ਹੈਲਥ ਮਿਨਿਸਟਰ ਮਿਲੇ, ਕੈਵਨ ਫਾਲਕਨ ਉਦੋਂ ਹੈਲਥ ਮਿਨਿਸਟਰ ਸੀ। ਔਰ ਉਸ ਤੋਂ ਬਾਅਦ ਜਿਹੜਾ ਫੁੱਲ ਫਲੈਜਡ ਵਿਦ ਡੈਡੀਕੇਟਿਡ ਬੇਹੋਸ਼ ਕਰਨ ਵਾਲਾ ਐਨਸਥੀਸੀਅਸ ਡਾਕਟਰ ਚਾਹੀਦਾ ਸੀ, ਉਹ ਡੈਡੀਕੇਟਿਡ ਡਾਕਟਰ ਦੀ ਗੈਰ ਹਾਜ਼ਰੀ ਹੈ ਹਾਲੇ ਵੀ ਉੱਥੇ ਹੈ ਨਹੀਂ। ਔਰ ਬਹੁਤ ਸਾਰੇ ਬੱਚੇ ਹਾਲੇ ਵੀ ਰੋਇਲ ਕਲੰਬੀਅਨ ਭੇਜਣੇ ਪੈ ਰਹੇ ਨੇ। ਤੁਸੀਂ ਇਹ ਗੱਲ ਮੰਨਦੇ ਹੋ? ਫॉर ਡਿਲੀਵਰੀ, ਯੈਸ, ਫॉर ਡਿਲੀਵਰੀ ਜਦੋਂ ਅਸੀਂ ਇੱਥੇ ਫੁੱਲ ਹੁੰਦੇ ਆ ਤਾਂ ਡੈਫੀਨੇਟਲੀ। 7 ਮਹੀਨੇ ਦਾ ਬੱਚਾ ਜਿਹੜਾ ਡਿਲੀਵਰੀ ਕਰਨੀ ਆ, ਉਹਨੂੰ ਪੁਲ ਪਾਰ ਕਰਕੇ, ਦਰਿਆ ਪਾਰ ਕਰਕੇ ਕਿਉਂ ਜਾਣਾ ਪੈ ਰਿਹਾ? I know, we are with you. We want you to know and we want the community and public to know. ਇਹ ਜਿਹੜੀ ਪੇਨ ਤੁਸੀਂ ਫੀਲ ਕਰਦੇ ਆ, ਇਹ ਜਿਹੜੇ ਇਸ਼ੂਜ਼ ਤੁਸੀਂ ਡਿਸਕਸ ਕਰਦੇ ਆ, ਅਸੀਂ ਉਸ ਚੀਜ਼ ਨੂੰ ਡੇ ਇਨ ਐਂਡ ਡੇ ਆਊਟ ਲਿਵ ਕਰਦੇ ਆ। ਵੀ ਲਿਵ ਇਟ ਐਂਡ ਇਟਸ ਫਰਸਟ੍ਰੇਟਿੰਗ ਐਂਡ ਇਟਸ ਸਕੈਰੀ। ਲਾਈਕ ਜਿੱਦਾਂ ਤੁਸੀਂ ਕਹਿ ਰਹੇ ਆ ਕਿ ਇਟਲ ਬੀ ਈਜ਼ੀ ਜੇ ਸਾਡੇ ਕੋਲ ਬੈਡਸ ਹੈਗੇ, ਰਿਸੋਰਸਿਸ ਹੈਗੇ ਆ, ਮੈਂ ਬੱਚੇ ਨੂੰ ਐਡਮਿਟ ਕਰਨਾ ਆ, ਮੈਂ ਰਾਤ ਨੂੰ ਚੈੱਕ ਕਰੂੰਗੀ, ਮੈਂ ਸਵੇਰੇ ਫਿਰ ਚੈੱਕ ਕਰੂੰਗੀ। ਇਟਸ ਹਾਰਟ ਬ੍ਰੇਕਿੰਗ ਸਮਟਾਈਮਸ ਜਦੋਂ ਸਾਨੂੰ ਹੁੰਦਾ ਹੈ ਕਿ ਓਕੇ ਵਟ ਇੱਥੇ ਬੈਡ ਨਹੀਂ ਹੈਗੇ, ਸੌਰੀ ਮੈਂ ਤੁਹਾਨੂੰ ਹੁਣ ਲੈਂਗਲੀ ਜਾਂ ਮੈਂ ਤੁਹਾਨੂੰ ਕਈ ਵਾਰ ਤਾਂ ਸਾਨੂੰ ਚਿਲਵੈਕ ਵੀ ਭੇਜਣਾ ਪੈਂਦਾ ਹੈ ਬਿਕਾਜ਼ ਇੱਥੇ ਬੈਡਸ ਹੈ ਨਹੀਂ। ਐਂਡ ਇਟਸ ਅ ਬਿਗ ਇਸ਼ੂ। ਆਈ ਐਗਰੀ, ਆਈ ਐਮ ਅ ਪੈਰੈਂਟ ਟੂ ਐਂਡ ਆਈ ਅੰਡਰਸਟੈਂਡ ਦ ਪੇਨ ਆਫ ਪੈਰੈਂਟਸ। ਰੂਲ ਹੁਣ ਘੱਟੋ ਘੱਟ ਜਿਹੜੇ ਇਹ ਸਰਕਮਸਟਾਂਸਿਸ ਜਿੰਨੀ ਚਿਰ ਚੇਂਜ ਨਹੀਂ ਹੁੰਦੇ ਉਨੀ ਦੇਰ ਤੱਕ ਤੁਸੀਂ ਪੇਰੈਂਟਸ ਨੂੰ ਤਾਂ ਪਲੀਜ਼ ਐਜੂਕੇਟ ਕਰੋ ਕਿ ਕਦੋਂ ਐਮਰਜੈਂਸੀ 'ਚ ਬੱਚਾ ਲੈ ਕੇ ਜਾਣਾ, ਕਦੋਂ ਤੱਕ ਵੇਟ ਕਰਨੀ ਹੈ। ਇਹ ਆਈ ਵਿਸ਼ ਦੇयर ਵਾਸ ਅ ਵੈਰੀ ਕਲੀਅਰ ਆਨਸਰ ਟੂ ਦੈਟ ਕਿ ਅਸੀਂ ਇੱਕ ਗਾਈਡਲਾਈਨ ਦੇ ਦਈਏ ਤਾਂ ਉਸ ਚੀਜ਼ ਨੂੰ ਫੋਲੋ ਕਰ ਲਈਏ। ਇਟਸ ਅ ਮੂਵਿੰਗ ਟਾਰਗੇਟ, ਰਾਈਟ? ਹਰ ਇਲਨੈਸ, ਹਰ ਸਿਚੁਏਸ਼ਨ ਬੜੀ ਯੂਨੀਕ ਅਤੇ ਡਿਫਰੈਂਟ ਹੁੰਦੀ ਆ, ਪਰ ਇੱਕ ਮੈਂ ਜਨਰਲ ਆਈਡੀਆ ਦੇਣਾ ਚਾਹੁੰਦੀ ਸੀ ਪੈਰੈਂਟਸ ਨੂੰ ਅੱਜ। ਇਹ ਆਈਡੀਆ ਦੇਣ ਤੋਂ ਪਹਿਲਾਂ ਮੈਂ ਮਿਸਟਰ ਸਿੰਘ ਤੁਹਾਨੂੰ ਇੱਕ ਹੋਰ ਤੁਹਾਡੇ ਜਿਹੜੇ ਟੌਪਿਕ ਡਿਸਕਸ਼ਨ ਤੁਸੀਂ ਕਰ ਰਹੇ ਸੀ ਉਸ ਨੂੰ ਰੈਪ ਅਪ ਕਰਦਿਆਂ ਮੈਂ ਇੱਕ ਹੋਰ ਮੈਸੇਜ ਦੇਣਾ ਚਾਹੁੰਦੀ ਹਾਂ, ਜਸਟ ਟੂ ਪੁੱਟ ਥਿੰਗਸ ਇਨਟੂ ਪਰਸਪੈਕਟਿਵ। ਰਾਈਟ ਨਾਓ ਅਸੀਂ ਪੀਡੀਆਟ੍ਰਿਕ ਐਮਰਜੈਂਸੀ ਜਿਹੜੀ ਸਰੀ ਹੌਸਪੀਟਲ 'ਚ ਹੈਗੇ ਆ, ਉੱਥੇ ਦਿਨ ਦੇ ਵਿੱਚ ਮੰਨ ਲਓ 250 ਬੱਚਾ ਚੈੱਕ ਕਰ ਰਹੇ ਹਾਂ। BC ਚਿਲਡਰਨਸ ਐਮਰਜੈਂਸੀ ਜਿਹੜੀ ਕਿ ਡੈਡੀਕੇਟਿਡ BC ਚਿਲਡਰਨਸ ਹੌਸਪੀਟਲ ਹੈਗਾ ਆ, ਉਹਨਾਂ ਦੀ ਐਮਰਜੈਂਸੀ 'ਚ ਦਿਨ ਦੇ ਤਕਰੀਬਨ 150-160 ਬੱਚੇ ਚੈੱਕ ਹੋ ਰਹੇ ਨੇ। ਉਹਨਾਂ ਦੇ ਐਮਰਜੈਂਸੀ ਦਾ ਸਾਈਜ਼ ਹੈਗਾ ਆ 50-60 ਬੈੱਡ, ਸਾਡੇ ਇੱਥੇ 12 ਬੈੱਡ, ਐਂਡ ਅਸੀਂ 100 ਬੱਚਾ ਜ਼ਿਆਦਾ ਦੇਖ ਰਹੇ ਹਾਂ ਦਿਨ ਦਾ ਉਹਨਾਂ ਤੋਂ। So we are a small pediatric department doing way more work than even BC Children's Hospital emergency. That should put things into perspective at the... ਕਿਉਂਕਿ ਬੱਚੇ ਜ਼ਿਆਦਾ ਨੇ ਇੱਥੇ। Yeah, so ਜਿਹੜਾ dedicated pediatric hospital ਹੈ ਉਹਦੇ ਤੋਂ ਜ਼ਿਆਦਾ ਅਸੀਂ ਇੱਥੇ 12 ਬੈੱਡ ਦੇ pediatric emergency 'ਚ ਬੱਚੇ almost 30% more. And I think that should speak volumes, right? So coming to the... ਕਦੋਂ ਐਮਰਜੈਂਸੀ 'ਚ ਬੱਚਾ ਲੈ ਕੇ? Yeah, so ਇਹ ਜਿਹੜਾ ਨਾ ਪਹਿਲਾਂ ਤਾਂ ਮੇਨ ਚੀਜ਼ ਅੰਡਰਸਟੈਂਡ ਕਰਨ ਦੀ ਜ਼ਰੂਰਤ ਇਹ ਹੈ ਕਿ ਅਸੀਂ ਇਸ ਚੀਜ਼ ਨੂੰ ਐਕਨੋਲੇਜ ਕਰੀਏ, ਅੰਡਰਸਟੈਂਡ ਕਰੀਏ ਕਿ ਬੱਚਿਆਂ 'ਚ ਵਾਇਰਲ ਇਨਫੈਕਸ਼ਨਸ ਇਸ ਵਕਤ ਪਿਛਲੇ ਕੁਛ ਹਫ਼ਤਿਆਂ ਤੋਂ ਬਹੁਤ ਜ਼ਿਆਦਾ ਨੇ। ਠੀਕ ਹੈ, ਤਕਰੀਬਨ ਹਰ ਘਰ ਦੇ ਵਿੱਚ ਬੱਚਿਆਂ ਨੂੰ ਜ਼ੁਕਾਮ ਹੈ, ਬੁਖਾਰ ਹੈ, ਖਾਂਸੀ ਹੈ, ਐਨਰਜੀ ਲੋ ਹੈ, ਖਾ ਨਹੀਂ ਰਹੇ, ਟਾਇਰਡ ਬਹੁਤ ਹੈ, ਖਾਂਸੀ ਹਟ ਨਹੀਂ ਰਹੀ, ਵੋਮਿਟਿੰਗ ਹੈ, ਡਾਇਰੀਆ। ਇਹ ਬੜੇ ਆਮ ਸਿੰਪਟਮਸ ਜਿਹੜੇ ਨੇ ਤਕਰੀਬਨ ਘਰ ਘਰ ਦੇ ਵਿੱਚ ਬੱਚਿਆਂ ਨੂੰ ਹੋ ਰਹੇ ਨੇ। ਇੱਕ ਬੱਚੇ ਨੂੰ ਹੁੰਦਾ ਹੈ, ਨਾਲ ਦੂਜੇ ਬੱਚਿਆਂ ਨੂੰ ਵੀ ਹੋ ਰਹੇ ਨੇ। ਇੱਕ ਕਲਾਸ 'ਚ ਇੱਕ ਬੱਚੇ ਨੂੰ ਹੋਏ, ਤਕਰੀਬਨ ਸਾਰਿਆਂ ਨੂੰ ਇੱਕ ਦੂਜੇ ਤੋਂ ਹੁੰਦੇ ਨੇ। ਸੋ ਫਸਟ ਆਫ ਆਲ ਜਸਟ ਨੋ ਕਿ ਇਹ ਜਿਹੜੀਆਂ ਇਨਫੈਕਸ਼ਨਸ ਇਸ ਵਕਤ ਅਪਰਾਈਜ਼ 'ਤੇ ਨੇ।
ਇੱਕ ਹੋਰ ਚੀਜ਼ ਅਸੀਂ ਇਹ ਦੇਖ ਰਹੇ ਹਾਂ ਬੱਚਿਆਂ ਨੂੰ ਬੈਕ ਟੂ ਬੈਕ ਵਾਇਰਲ ਇਨਫੈਕਸ਼ਨ, ਜਿੱਦਾਂ ਇੱਕ ਇਨਫੈਕਸ਼ਨ ਹੋਈ, ਬੁਖਾਰ ਜ਼ੁਕਾਮ ਖਾਂਸੀ ਸੀ, ਹਲੇ ਹਟੀ ਵੀ ਨਹੀਂ ਪੂਰੀ ਤਰ੍ਹਾਂ, ਫਿਰ ਦੁਬਾਰਾ ਹੋ ਗਿਆ, ਉਹ ਹਟੀ ਵੀ ਨਹੀਂ ਪੂਰੀ ਤਰ੍ਹਾਂ, ਫਿਰ ਦੁਬਾਰਾ ਹੋ ਗਿਆ। ਸੋ ਵੀਰ ਆਲਸੋ ਸੀਇੰਗ ਬੈਕ ਟੂ ਬੈਕ ਇਨਫੈਕਸ਼ਨਸ। ਜਿਹੜੀਆਂ ਵਾਇਰਲ ਇਨਫੈਕਸ਼ਨਸ ਹੁੰਦੀਆਂ ਨੇ ਨਾ, ਉਹਨਾਂ ਦੇ ਲਈ ਐਂਟੀਬਾਇਓਟਿਕ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਹੈ। ਤੁਹਾਡੀ ਬਾਡੀ ਉਸ ਵਾਇਰਲ ਇਨਫੈਕਸ਼ਨ ਨੂੰ ਮੋਸਟ ਆਫ ਦਾ ਟਾਈਮ ਤਕਰੀਬਨ ਆਪੇ ਫਾਈਟ ਕਰਦੀ ਹੈ। ਐਂਡ ਮੋਸਟਲੀ ਬੱਚੇ, ਮੈਜੋਰਟੀ ਆਫ ਕਿਡਸ ਜਿਹੜੇ ਨੇ, ਇਹ ਵਾਇਰਲ ਇਨਫੈਕਸ਼ਨਸ ਨੂੰ ਫਾਈਟ ਕਰਕੇ ਉਹਨਾਂ ਦੀ ਬਾਡੀ ਹੀਲ ਹੁੰਦੀ ਹੈ। ਅੱਛਾ ਜੀ। ਓਕੇ, ਸੋ ਆਈ ਵਾਂਟ ਯੂ ਟੂ ਨੋ ਦੈਟ ਮੋਸਟਲੀ ਜਿਹੜੇ ਬੱਚੇ ਨੇ ਇਹਨਾਂ 'ਚ ਵਾਇਰਲ ਇਨਫੈਕਸ਼ਨਸ ਹੋ ਕੇ ਠੀਕ ਹੋ ਜਾਂਦੀਆਂ ਨੇ। ਸੋ ਇੱਦਾਂ ਨਹੀਂ ਹੈ ਕਿ ਬੁਖਾਰ ਚੜ੍ਹਿਆ ਹੀ ਹੈ ਤਾਂ ਅਸੀਂ ਬਹੁਤ ਸਟ੍ਰੈਸ ਆਊਟ ਹੋ ਜਾਈਏ ਕਿ ਪਤਾ ਨਹੀਂ ਕੀ ਹੋ ਗਿਆ, ਠੀਕ ਹੈ। ਜਿਹੜੇ ਆਮ ਰੀਜ਼ਨਸ ਹੁੰਦੇ ਨੇ ਐਮਰਜੈਂਸੀ ਡਿਪਾਰਟਮੈਂਟ ਲਈ ਜਾਣ ਲਈ, ਜੇ ਬੱਚੇ ਨੂੰ ਬੁਖਾਰ ਹੈ, ਸਾਹ ਦੀ ਪ੍ਰੋਬਲਮ ਹੈ, ਵੋਮਿਟਿੰਗ, ਡਾਇਰੀਆ ਹੈ, ਡੀਹਾਈਡਰੇਸ਼ਨ, ਇਹ ਸਭ ਤੋਂ ਕਾਮਨ ਕਾਜ਼ਜ਼ ਹੁੰਦੇ ਨੇ ਐਮਰਜੈਂਸੀ ਜਾਣ ਲਈ। ਕੁਛ ਚੀਜ਼ਾਂ ਨੇ ਜਿਹੜੀਆਂ ਮੈਂ ਕਹੂੰਗੀ ਜੇ ਇਹ ਹੈਗੀਆਂ ਨੇ ਜ਼ਰੂਰ ਐਮਰਜੈਂਸੀ ਜਾਓ। ਜੇ ਛੋਟਾ ਬੇਬੀ ਹੈ, 3 ਮਹੀਨੇ ਤੋਂ ਛੋਟਾ ਆ, ਬੁਖਾਰ ਹੈ, ਜ਼ਰੂਰ ਜਾਓ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਕੋਈ ਵੀ ਏਜ ਦਾ ਬੱਚਾ ਹੈ ਪਰ 5 ਦਿਨ ਤੋਂ ਜ਼ਿਆਦਾ ਹੋ ਗਿਆ ਬੁਖਾਰ, ਹੁਣ 6ਵਾਂ ਦਿਨ ਚੜ੍ਹ ਗਿਆ, ਹਲੇ ਵੀ ਬੁਖਾਰ ਹੈ, ਤੁਸੀਂ ਜ਼ਰੂਰ ਜਾਓ, ਠੀਕ ਹੈ, ਕਿਉਂਕਿ ਉਹ ਸਿਚੁਏਸ਼ਨ ਚੈੱਕ ਕਰਨਾ ਜ਼ਰੂਰੀ ਹੈ। ਕਿਉਂਕਿ ਵਾਇਰਲ ਇਨਫੈਕਸ਼ਨਸ ਤਕਰੀਬਨ 4-5 ਦਿਨਾਂ ਬਾਅਦ ਮੋੜ ਪੈਣਾ ਸ਼ੁਰੂ ਹੋ ਜਾਂਦਾ ਹੈ, ਓਕੇ। ਜੇ ਬੱਚੇ ਨੂੰ ਸਾਹ ਦੀ ਤਕਲੀਫ ਹੋ ਰਹੀ ਹੈ, ਤੁਹਾਨੂੰ ਐਕਚੁਅਲੀ ਦੇਖਣ ਨੂੰ ਲੱਗ ਰਿਹਾ ਹੈ ਕਿ ਬੱਚਾ ਖਿੱਚ ਕੇ ਸਾਹ ਲੈ ਰਿਹਾ ਆ, ਵੀਜ਼ਿੰਗ ਹੋ ਰਹੀ ਹੈ, ਜ਼ੋਰ ਲਾ ਕੇ ਸਾਹ ਲੈ ਰਿਹਾ ਆ, ਪੇਲ ਲੱਗ ਰਿਹਾ ਆ, ਲਿਪਸ ਬਲੂ ਲੱਗ ਰਹੇ ਨੇ, ਇਹੋ ਜਿਹੀ ਕੋਈ ਸਿਚੁਏਸ਼ਨ ਹੈ ਤਾਂ ਇਮੀਡੀਏਟਲੀ ਐਮਰਜੈਂਸੀ ਜ਼ਰੂਰ ਜਾਓ, ਓਕੇ। ਐਂਡ ਦੈਨ ਜਿਹੜੀਆਂ ਬਾਕੀ ਆਮ ਅੰਡਰਸਟੈਂਡੇਬਲ ਚੀਜ਼ਾਂ ਨੇ, ਕੋਈ ਬੱਚੇ ਨੇ ਗਲਤੀ ਨਾਲ ਕੋਈ ਪੋਇਜ਼ਨਸ ਚੀਜ਼ ਹੈ, ਕੋਈ ਦਵਾਈ ਐਕਸੀਡੈਂਟਲੀ ਲੈ ਲਈ ਹੈ, ਕੋਈ ਸੱਟ ਲੱਗ ਗਈ ਹੈ, ਸਿਰ 'ਤੇ ਸੱਟ ਲੱਗੀ, ਇਹੋ ਜਿਹੀਆਂ ਚੀਜ਼ਾਂ ਲਈ ਤਾਂ ਨੈਚੁਰਲੀ ਤੁਸੀਂ ਐਮਰਜੈਂਸੀ ਜਾਓਗੇ। ਪਰ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਜਿਹੜੀਆਂ ਵਾਇਰਲ ਇਨਫੈਕਸ਼ਨਸ ਨੇ ਉਹ 3-4-5 ਦਿਨ ਬੱਚੇ ਨੂੰ ਬੁਖਾਰ, ਜ਼ੁਕਾਮ, ਖਾਂਸੀ, ਗਲਾ ਖਰਾਬ, ਥੋੜ੍ਹੀ ਬਹੁਤ ਵੋਮਿਟਿੰਗ ਐਂਡ ਮੋਸਟਲੀ ਠੀਕ ਹੋ ਜਾਂਦੇ ਨੇ। ਸੋ ਪਹਿਲਾ ਮੈਸੇਜ ਇਹ ਹੈ ਕਿ ਅਸੀਂ ਅੰਡਰਸਟੈਂਡ ਕਰੀਏ ਕਿ ਜੇ ਸਿੰਪਟਮਸ ਇਹ ਹੈਗੇ ਨੇ ਕਿ ਬੁਖਾਰ ਹੈ, ਜ਼ੁਕਾਮ ਹੈ, ਗਲਾ ਖਰਾਬ ਹੈ, ਥੋੜ੍ਹਾ ਖਾਂਸੀ ਹੋ ਰਹੀ ਹੈ, ਤੁਸੀਂ ਜ਼ਰੂਰੀ ਨਹੀਂ ਹੈ ਕਿ ਫਸਟ ਡੇ ਐਮਰਜੈਂਸੀ ਲੈ ਕੇ ਜਾਣਾ ਜ਼ਰੂਰੀ ਹੈ, ਕਿਉਂਕਿ ਹੋਣਾ ਕੀ ਹੈ, ਤੁਹਾਨੂੰ ਡਾਕਟਰ ਨੇ ਕਹਿਣਾ ਵਾਇਰਲ ਇਨਫੈਕਸ਼ਨ ਹੈ, ਘਰੇ ਚੱਲ ਜਾਓ ਅਤੇ ਸਪੋਰਟ ਕਰੋ, ਠੀਕ ਹੈ। ਸੋ ਕੋਸ਼ਿਸ਼ ਕਰੀਏ ਪਹਿਲਾਂ ਅਸੀਂ ਆਪ ਇਸ ਚੀਜ਼ ਨੂੰ ਅੰਡਰਸਟੈਂਡ ਕਰਨ ਦੀ, ਅਤੇ ਕੁਛ ਹੱਦ ਤੱਕ ਅਸੀਂ ਮੈਨੇਜ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਇਹ ਨਹੀਂ ਕਹਿ ਰਹੀ ਆਫ ਕੋਰਸ, ਪਰ ਜੇ ਤੁਹਾਨੂੰ ਐਜ਼ ਅ ਪੈਰੈਂਟ ਬਹੁਤ ਜ਼ਿਆਦਾ ਵਰੀ ਹੈ, ਤੁਸੀਂ ਜ਼ਰੂਰ ਲੈ ਕੇ ਆਓ। ਅਸੀਂ ਤੁਹਾਨੂੰ ਇਹ ਨਹੀਂ ਕਹਿ ਰਹੇ ਕਿ ਐਮਰਜੈਂਸੀ ਲੈ ਕੇ ਨਾ ਆਓ, ਪਰ ਐਟਲੀਸਟ ਇਹ ਵੀ ਅੰਡਰਸਟੈਂਡਿੰਗ ਹੋਵੇ ਕਿ ਇਹ ਨਹੀਂ ਹੈ ਕਿ ਹਾਲੇ ਸ਼ੁਰੂ ਹੀ ਹੋਈ ਹੈ ਵਾਇਰਲ ਇਨਫੈਕਸ਼ਨ, ਥੋੜ੍ਹੀ ਜਿਹੀ ਖਾਂਸੀ ਸ਼ੁਰੂ ਹੋਈ ਹੈ ਤਾਂ ਅਸੀਂ ਐਮਰਜੈਂਸੀ ਦੀ ਲਾਈਨਅਪ 'ਚ ਜਾ ਕੇ 6 ਘੰਟੇ ਹੁਣ ਵੇਟ ਕਰੀਏ। ਡਾਕਟਰ ਰੈਂਡੀ ਗਿੱਲ ਜੀ, ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹੁੰਦਾ। ਤੁਸੀਂ ਹੁਣ ਸੀਨੀਅਰ ਡਾਕਟਰ ਹੋ ਸਰੀ ਮੈਮੋਰੀਅਲ ਹੌਸਪੀਟਲ ਦੇ ਵਿੱਚ, ਜਿਹੜੀ ਜਨਰਲ ਪ੍ਰੈਕਟੀਸ਼ਨਰਸ ਨੇ ਉਹਨਾਂ ਦੀ ਐਕਸੈਸ ਦਾ ਇਸ਼ੂ ਹੁਣ ਆ ਰਿਹਾ, ਉਹਨਾਂ ਨੂੰ ਲੋਕਾਂ ਨੂੰ ਅਪੋਇੰਟਮੈਂਟ ਨਹੀਂ ਮਿਲ ਰਹੀ, ਬਹੁਤ ਲੰਬਾ, ਕਈ ਵਾਰੀ ਤਾਂ ਆਪੇ ਠੀਕ ਹੋ ਜਾਂਦੇ ਨੇ ਜਾਂ ਬਿਮਾਰੀ ਹੋਰ ਵਿਗੜ ਜਾਂਦੀ ਹੈ, ਅਗਲੀ ਸਟੇਜ 'ਤੇ ਚਲੀ ਜਾਂਦੀ ਹੈ ਜਦੋਂ ਤੱਕ ਡਾਕਟਰ ਉਹਨਾਂ ਨੂੰ ਮਿਲਦਾ। ਇਹਦੇ ਬਾਰੇ ਕੋਈ ਪ੍ਰਬੰਧ ਕਰਨ ਬਾਰੇ ਕੋਈ ਕੀ ਗਾਈਡ ਕਰ ਸਕਦੇ ਤੁਸੀਂ? ਆਪਣੇ ਵਾਸਤੇ ਵੀ ਕਾਫੀ ਸਿਚੁਏਸ਼ਨ ਔਖੀ ਆ। ਇਹ ਯੂਨੀਵਰਸਲ ਹੈਲਥ ਕੇਅਰ, ਜਿਵੇਂ ਆਪਾਂ ਕਹਿੰਦੇ ਸੀਗੇ, ਯੂਨੀਵਰਸਲ ਹੈਲਥ ਕੇਅਰ ਹੈਗਾ ਅਤੇ ਆਪਣਾ ਹੈਗਾ ਵੈਰੀ ਇੰਟਰਕਨੈਕਟਿਡ ਸਿਸਟਮ, ਸਾਰਿਆਂ ਦਾ ਰੋਲ ਹੈਗਾ, ਜਿਵੇਂ ਐਮਰਜੈਂਸੀ ਡਿਪਾਰਟਮੈਂਟ ਦਾ ਰੋਲ ਹੈਗਾ, ਫੈਮਿਲੀ ਡਾਕਟਰਾਂ ਦਾ ਰੋਲ ਹੈਗਾ, ਅਤੇ ਸਬ ਸਪੈਸ਼ਲਿਸਟ ਜਿਵੇਂ ਡਾਕਟਰ ਬੈਲ ਵਰਗਾ, ਰਾਈਟ। ਸੋ ਹੁਣ ਜਦੋਂ ਜਿਵੇਂ ਹੁਣ ਲੈਟਸ ਸੇ ਹੁਣ ਜਿਵੇਂ ਜਵਾਕ ਸਿੱਖ ਹੈਗਾ, ਆਪਣਾ ਸਿਸਟਮ ਇਹੋ ਜਿਹਾ ਬਣਿਆ ਹੋਇਆ ਦੈਟ ਆਪਾਂ ਪ੍ਰਾਇਮਰੀ ਕੇਅਰ ਦੇ ਵਿੱਚ ਬਹੁਤ ਇਨਵੈਸਟਮੈਂਟ ਕੀਤੀ ਹੋਈ ਆ। ਹੁਣ ਤੁਸੀਂ ਰੀਸੈਂਟਲੀ ਵੀ ਸੁਣਿਆ ਦੈਟ BC ਗਵਰਨਮੈਂਟ ਨੇ, ਡਾਕਟਰਸ BC ਨੇ ਵੀ $700 million ਦਿੱਤਾ ਫੈਮਿਲੀ ਡਾਕਟਰਾਂ ਨੂੰ, ਰਾਈਟ, to promote them recently, right? So ਹੁਣ ਜਿਹੜਾ ਆਪਣਾ ਹੈਲਥ ਕੇਅਰ ਸਿਸਟਮ ਹੈਗਾ, ਇਟ ਇਜ਼ ਏ ਗੇਟਵੇ ਸਿਸਟਮ। ਉਹਦਾ ਮਤਲਬ ਹੈਗਾ ਦੈਟ ਤੁਸੀਂ ਫੈਮਿਲੀ ਡਾਕਟਰ ਕੋਲ ਜਾਓ ਅਤੇ ਫੈਮਿਲੀ ਡਾਕਟਰ ਨੇ ਡਿਸਾਈਡ ਕਰਨਾ ਦੈਟ ਜਿਵੇਂ ਮਾਈਨਰ ਕੰਪਲੇਂਟ ਜਿਹੜੇ ਇਸ਼ੂ ਹੈਗੇ ਉਹਨੂੰ ਟਰੀਟ ਕਰਨਾ, ਕਰੋਨਿਕ ਮੈਨੇਜਮੈਂਟ ਕਰਨੀ ਆ, ਅਤੇ ਜਦੋਂ ਕੋਈ ਜ਼ਿਆਦਾ ਕੰਪਲੈਕਸ ਹੈਗਾ ਆਈਦਰ ਉਹਨੂੰ ਐਮਰਜੈਂਸੀ ਡਿਪਾਰਟਮੈਂਟ ਭੇਜਣਾ ਔਰ ਸਬ ਸਪੈਸ਼ਲਿਸਟ ਕੋਲ ਭੇਜਣਾ। ਪਰ ਹੁਣ ਰੀਸੈਂਟਲੀ ਅਸੀਂ ਕੀ ਦੇਖਿਆ ਹੈਗਾ ਦੈਟ ਕੋਵਿਡ ਮਗਰੋਂ ਜਿਹੜੀ ਟੈਲੀਮੈਡੀਸਨ ਹੈਗੀ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਵੱਧ ਗਈ, ਐਂਡ ਟੈਲੀਮੈਡੀਸਨ ਦੇ ਵਿੱਚ ਰੋਲ ਹੈਗਾ ਐਂਡ ਫਿਊਚਰ ਦੇ ਵਿੱਚ ਵੀ ਰੋਲ ਹੋਊਗਾ। ਪਰ ਅਸੀਂ ਬਹੁਤ ਕੰਪਲੇਂਟ ਦੇਖਦੇ ਹਾਂ। ਹੁਣ ਤੁਹਾਡੇ ਕੋਲ ਐਟਲੀਸਟ 100-200,000 ਲਿਸਨਰ ਹੈਗੇ ਜੇ ਅੱਜ, ਤੁਸੀਂ ਉਹਨਾਂ ਨੂੰ ਵੀ ਪੂਲ ਕਰਕੇ ਦੇਖ ਲਓ। ਉਹਨਾਂ ਨੇ ਸਾਨੂੰ, ਮੈਂ ਐਵਰੀ ਡੇ ਅਸੀਂ ਸੁਣਦੇ ਹਾਂ ਤਾਂ ਸਾਡਾ ਫੈਮਿਲੀ ਡਾਕਟਰ ਦਾ ਇੱਕ ਤਾਂ ਫੋਨ ਨਹੀਂ ਚੱਕਦਾ, ਦੂਜੀ ਚੀਜ਼ ਹੈਗੀ ਆ ਉਹ ਸਾਨੂੰ ਫੋਨ 'ਤੇ ਗੱਲ ਕਰਕੇ ਰੱਖ ਜਾਂਦੇ ਆ। ਹੁਣ ਜਿਹੜੇ ਐਡਵਾਂਸ ਸਟੇਜ ਹੈਗੇ ਆ ਅਤੇ ਜਿਹੜੇ ਯੰਗ ਪਾਪੂਲੇਸ਼ਨ ਹੈਗੇ, ਉਹਨਾਂ ਦੀ ਐਗਜ਼ਾਮੀਨੇਸ਼ਨ ਦਾ ਇੰਪੋਰਟੈਂਸ ਹੈਗਾ। ਸੋ ਸਾਡੇ ਵਾਸਤੇ ਵੀ ਅਸੀਂ ਵੀ ਕਹਿੰਦੇ ਹਾਂ ਦੈਟ ਜਿਹੜੇ ਫੈਮਿਲੀ ਡਾਕਟਰ, ਅਸੀਂ ਨਹੀਂ ਕਹਿੰਦੇ ਸਾਰੇ ਫੈਮਿਲੀ ਡਾਕਟਰ ਨਹੀਂ ਠੀਕ ਔਰ ਇਹ ਕਰਦੇ ਆ, ਪਰ ਜਦੋਂ ਤੁਸੀਂ ਤੁਹਾਡੀ ਜਿਹੜੀ ਪੇਸ਼ੈਂਟ ਤੁਸੀਂ ਜਿਹੜੇ ਦੇਖਣੇ ਆ
30 40 50 ਪੇਸ਼ੈਂਟ ਜਿਹੜੇ ਦਿਨ ਦੇ ਵਿੱਚ ਦੇਖਣੇ ਆ, ਤੁਹਾਨੂੰ ਮੈਜੋਰਟੀ ਉਹ ਟੈਲੀਮੈਡੀਸਨ ਨਹੀਂ ਹੋਣੇ ਚਾਹੀਦੇ। ਕਿ ਜਿਵੇਂ ਹੁਣ ਜਵਾਕ ਹੁਣ ਬਿਮਾਰ ਆ, ਹੁਣ ਆਪਾਂ ਨੂੰ ਐਗਜ਼ਾਮੀਨੇਸ਼ਨ ਤੋਂ ਕਰਨ ਤੋਂ ਬਜਾਏ ਤੁਸੀਂ ਕਿਵੇਂ ਦੱਸ ਸਕਦੇ ਆ that ਜਿਹੜਾ ਉਹ ਫੀਵਰ ਹੈਗਾ ਉਹ ਈਅਰ ਇਨਫੈਕਸ਼ਨ ਹੈ ਨਹੀਂ, ਉਹ ਲੰਗ ਇਨਫੈਕਸ਼ਨ ਹੈ ਨਹੀਂ, ਉਹ UTI ਹੈ ਨਹੀਂ। ਹੁਣ ਜਿਹੜੀ ਇਹ ਸਾਰੀਆਂ ਚੀਜ਼ਾਂ ਹੈਗੀਆਂ ਅਨਡਾਇਗਨੋਸ ਜਦੋਂ ਹੋ ਜਾਵੇ ਤੇ ਐਂਟੀਬਾਇਓਟਿਕ ਨਾ ਸ਼ੁਰੂ ਹੋਣ, ਮੈਜੋਰਟੀ ਦੇ ਕੇਸਿਸ ਤਾਂ ਵਾਇਰਲ ਇਨਫੈਕਸ਼ਨ ਹੈਗੇ ਆ, ਨਾਟ ਅ ਕੁਐਸਚਨ। ਪਰ ਜਿਹੜੇ ਜਦੋਂ ਆਪਾਂ ਐਗਜ਼ਾਮੀਨੇਸ਼ਨ ਕਰਦੇ ਹਾਂ, ਵੀ ਆਰ ਡੂਇੰਗ ਦੀ ਐਗਜ਼ਾਮੀਨੇਸ਼ਨ ਟੂ ਮੇਕ ਸ਼ੋਰ that these 3 big things are not there। ਸੋ ਜਿਹੜੇ ਫੈਮਿਲੀ ਡਾਕਟਰ ਆਪਾਂ ਇਨਕਰੇਜ ਕਰਦੇ ਹਾਂ, ਅਸੀਂ ਸਾਰੇ ਇਕੱਠੇ ਹਾਂ, ਬਿਕਾਜ਼ ਉਹਨਾਂ ਦਾ ਵਾਈਟਲ ਰੋਲ ਹੈਗਾ ਪੇਸ਼ੈਂਟਸ ਨੂੰ ਦੇਖਣ ਨੂੰ। ਜਦੋਂ ਉਹ ਸਿਸਟਮ ਬ੍ਰੇਕਡਾਊਨ ਹੋ ਜਾਂਦਾ, ਫਿਰ ਜਿਹੜੀ ਐਮਰਜੈਂਸੀ ਡਿਪਾਰਟਮੈਂਟ ਹੈਗੀ ਓਵਰਬਰਡਨ ਹੁੰਦੀ ਆ। ਅਸੀਂ ਵੀ ਸਿੰਪਥਾਈਜ਼ ਕਰਦੇ ਹਾਂ। ਫੈਮਿਲੀ ਜਿਹੜੀਆਂ ਹੈਗੀਆਂ, ਮੇਰੇ ਕੋਲ ਹੁਣ 3 ਜਵਾਕ ਹੈਗੇ ਆ ਘਰੇ, ਪਤਾ ਨਹੀਂ ਕਿੰਨੀ ਵਾਰੀ ਬਿਮਾਰ ਹੋਇਆ, ਮੈਨੂੰ ਵੀ ਬਿਮਾਰ ਕਰਤਾ ਉਹਨਾਂ ਨੇ, ਰਾਈਟ। ਦੈਟ ਜਦੋਂ ਤੁਸੀਂ ਜਦੋਂ ਤੁਹਾਨੂੰ ਲੱਗਦਾ ਤੁਸੀਂ ਕਿਤੇ ਜਾ ਨਹੀਂ ਸਕਦੇ, we sympathize, right? Like ਉਹਨਾਂ ਨੇ ਆਉਣਾ ਹੀ ਐਮਰਜੈਂਸੀ ਡਿਪਾਰਟਮੈਂਟ ਜਦੋਂ ਉਹਨਾਂ ਕੋਲ ਕੋਈ ਐਕਸੈਸ ਹੈ ਨਹੀਂਗਾ, ਰਾਈਟ। ਸੋ ਸਾਨੂੰ ਵੀ ਪਤਾ, ਤੇ ਅਸੀਂ ਤਾਂ ਕਰਕੇ ਜਿਵੇਂ ਡਾਕਟਰ ਬਲ ਵੀ ਕਹਿੰਦੇ ਆ, we are not saying don't come to the emergency department। ਕਹਿੰਦੇ that ਜਿਹੜੀ ਆਹ ਚੀਜ਼ਾਂ ਹੈਗੀਆਂ, ਤੁਸੀਂ ਆਪਦੇ ਫੈਮਿਲੀ ਡਾਕਟਰ ਨਾਲ ਵੀ ਗੱਲ ਕਰੋ, have a good relationship with them and push them to see you in the clinic। ਆਈ ਥਿੰਕ ਇਹ ਮੈਸੇਜ ਬਹੁਤ ਜ਼ਰੂਰੀ ਹੈ। ਛੋਟੇ ਬੱਚਿਆਂ ਦੇ ਵਿੱਚ, ਕਿਸੇ ਵੀ ਏਜ ਦੇ ਬੱਚਿਆਂ ਦੇ ਵਿੱਚ, ਜੇ ਬੁਖਾਰ ਹੈ, ਜਦੋਂ ਤੱਕ ਤੁਸੀਂ ਚੈੱਕ ਨਹੀਂ ਕਰਦੇ ਤੁਹਾਨੂੰ ਨਹੀਂ ਪਤਾ ਕਿ ਉਹ ਬੁਖਾਰ ਕਿਉਂ ਹੈ, ਠੀਕ ਹੈ। ਐਂਡ ਐਗਜ਼ਾਮੀਨੇਸ਼ਨ ਜਿਹੜਾ ਹੈ ਬਹੁਤ ਜ਼ਰੂਰੀ ਹੈ। ਤੁਸੀਂ ਬਿਨਾਂ ਐਗਜ਼ਾਮਿਨ ਕੀਤਿਆਂ ਇਟਸ ਰੀਅਲੀ ਹਾਰਡ ਟੂ ਨੋ ਕਿ ਹੁਣ ਜਿੱਦਾਂ ਡਾਕਟਰ ਗਿੱਲ ਨੇ ਕਿਹਾ ਕਿ ਕੰਨ 'ਚ ਇਨਫੈਕਸ਼ਨ ਹੈ, ਕਿ ਗਲੇ 'ਚ ਇਨਫੈਕਸ਼ਨ ਹੈ, ਕਿ ਲੰਗ 'ਚ ਇਨਫੈਕਸ਼ਨ ਹੈ, ਕਿ ਕਿੱਥੇ ਹੈ। ਕੁਛ ਚੀਜ਼ਾਂ ਹੁੰਦੀਆਂ ਨੇ ਉਹ ਵਾਇਰਲ ਨੇ, ਉਹਨੂੰ ਐਂਟੀਬਾਇਓਟਿਕ ਦੀ ਲੋੜ ਨਹੀਂ। ਕੁਛ ਚੀਜ਼ਾਂ ਐਂਟੀਬਾਇਓਟਿਕ ਤੋਂ ਬਿਨਾਂ ਠੀਕ ਨਹੀਂ ਹੋਣੀਆਂ। ਇਹ ਡਿਸੀਜਨ, ਇਹ ਟ੍ਰੇਨਿੰਗ 10-12 ਸਾਲਾਂ ਦੀ ਟ੍ਰੇਨਿੰਗ ਮੈਡੀਕਲ ਸਕੂਲ ਦੇ ਵਿੱਚ ਇਹੀ ਚੀਜ਼ ਲਈ ਹੁੰਦੀ ਹੈ ਕਿ ਬੱਚੇ ਨੂੰ ਚੈੱਕਅਪ ਕਰਕੇ ਪਤਾ ਚੱਲੇ ਕਿ ਕਿਹੜੀ ਇਨਫੈਕਸ਼ਨ ਹੈ ਅਤੇ ਕੀ ਕਰਨਾ ਹੈ, ਉਹ ਡਾਇਗਨੋਸਿਸ। ਐਂਡ ਕੁਛ ਚੀਜ਼ਾਂ ਤਾਂ ਤੁਸੀਂ ਫੋਨ 'ਤੇ ਅੰਡਰਸਟੈਂਡ ਕਰ ਸਕਦੇ ਹਾਂ, ਪਰ ਬਹੁਤ ਸਾਰੀਆਂ ਨਹੀਂ। ਸੋ ਮੇਰੀ ਵੀ ਸਟਰੋਂਗ ਅਰਜ ਐਂਡ ਰਿਕੁਐਸਟ ਹੈਗੀ ਹੈ, ਸਪੈਸ਼ਲੀ ਡਿਊਰਿੰਗ ਦਿਸ ਸੀਜ਼ਨ ਜਦੋਂ ਬੱਚੇ ਇੰਨੇ ਸਿੱਕ ਹੋ ਰਹੇ ਨੇ। ਆਈ ਰੀਅਲੀ ਹੋਪ ਐਂਡ ਆਈ ਰੀਅਲੀ ਵਿਸ਼ ਕਿ ਜਿਹੜੀ ਪ੍ਰਾਇਮਰੀ ਕੇਅਰ ਡਾਕਟਰਸ ਨੇ ਬੱਚਿਆਂ ਨੂੰ ਐਗਜ਼ਾਮਿਨ ਜ਼ਿਆਦਾ ਕਰਨ, ਲਾਈਕ ਦੇਖ ਲੈਣ, ਚੈੱਕ ਕਰ ਲੈਣ। ਉਹਦੇ ਨਾਲ ਕੀ ਹੋਊਗਾ ਕਿ ਜਿਹੜੇ hours of wait time in the emergency, overburdened emergency, frustrated parents, missed work from, missed work for the parents, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੰਪਰੂਵ ਹੋ ਗਈਆਂ only if we can make a little change। ਲੇਟਲੀ ਅਸੀਂ ਸੁਣ ਰਹੇ ਸੀ ਵੀ ਹੁਣ ਟਾਇਲਾਨੋਲ ਤੇ ਆਈਬੂਪ੍ਰੋਫੇਨ ਵਗੈਰਾ ਦੀ ਕਮੀ ਆ ਰਹੀ ਹੈ। ਪਹਿਲਾਂ ਮੌਕਸਲਿਨ ਦੀਆਂ ਗੱਲਾਂ ਚੱਲੀਆਂ ਸੀ। ਤੁਹਾਡੇ ਕੋਲ ਦਵਾਈਆਂ ਹੈਗੀਆਂ ਇਨਫ? I mean, ਪਹਿਲੀ ਗੱਲ ਤਾਂ ਇਹ ਸੋਚ ਕੇ ਅਜੀਬ ਲੱਗਦਾ ਹੈ ਕਿ ਇਨ ਅ ਡਿਵੈਲਪ ਕੰਟਰੀ ਲਾਈਕ ਕੈਨੇਡਾ ਸਾਡੇ ਕੋਲ ਦਵਾਈਆਂ ਦੀ ਸ਼ੋਰਟੇਜ ਹੈਗੀ ਆ, ਹੈ ਨਾ। ਬਟ ਦ ਟਰੂਥ ਇਜ਼ ਇਹ ਜਿਹੜੀ ਸ਼ੋਰਟੇਜ ਹੈ ਵੇਵਸ ਦੇ ਵਿੱਚ ਆਉਂਦੀ ਆ। ਹੁਣ ਪਿਛਲੇ ਕੁਛ ਮਹੀਨਿਆਂ ਤੋਂ ਟਾਇਲਾਨੋਲ ਐਂਡ ਆਈਬੂਪ੍ਰੋਫਨ ਦੀ ਸ਼ੋਰਟੇਜ ਸੀ। ਯੈਸ, ਵੀ ਵੈਂਟ ਥਰੂ ਅ ਫੇਜ਼ ਆਫ ਅਮੋਕਸੀਸਿਲਿਨ ਸ਼ੋਰਟੇਜ ਐਜ਼ ਵੈਲ। ਜਿਹੜੇ ਤੁਸੀਂ ਕਹਿ ਰਹੇ ਕਿ ਤੁਹਾਡੇ ਕੋਲ ਦਵਾਈਆਂ ਇਨਫ ਹੈਗੀਆਂ ਨੇ, ਇਹ ਡਿਪੈਂਡ ਕਰਦਾ ਕਿ ਤੁਸੀਂ ਕਿਹਦੀ ਗੱਲ ਕਰ ਰਹੇ ਆ। ਹੌਸਪੀਟਲ ਦੀ ਸੋਰਸ ਮੈਡੀਕੇਸ਼ਨ ਸਿਕਿਉਰ ਕਰਨ ਦਾ ਡਿਫਰੈਂਟ ਹੁੰਦਾ ਆ। ਉਹਨਾਂ ਦੀ I think they have a preference that they get the stock first। and community pharmacies ਦੇ ਵਿੱਚ ਜਿਹੜਾ later on ਆਉਂਦਾ ਹੈ, ਕਈ ਵਾਰੀ community pharmacies 'ਚ ਜ਼ਿਆਦਾ ਘਾਟ ਮਹਿਸੂਸ ਹੁੰਦੀ ਹੈ। hospital ਦੇ ਵਿੱਚ ਫਿਰ ਵੀ ਸਪਲਾਈ ਸਾਡੇ ਕੋਲ community ਨਾਲੋਂ ਬੈਟਰ ਹੁੰਦੀ ਆ। ਪਰ ਜਨਰਲੀ ਸਪੀਕਿੰਗ ਹੁਣ ਜੇ ਬੱਚੇ ਨੂੰ ਬੁਖਾਰ ਹੈ, ਟਾਇਲਾਨੋਲ ਤਾਂ ਤੁਸੀਂ community pharmacy ਤੋਂ ਜਾ ਕੇ ਲੈਣਾ ਆ, ਅਤੇ ਜੇ ਤੁਹਾਨੂੰ ਮਿਲ ਨਹੀਂ ਰਿਹਾ, it's worrisome to a parent ਕਿ ਜੇ ਬੇਸਿਕ ਮੈਡੀਸਨ ਬੁਖਾਰ ਦੀ, ਪੇਨ ਦੀ ਨਹੀਂ ਹੈਗੀ ਤਾਂ ਅਸੀਂ ਕੀ ਕਰੀਏ। ਸੋ ਮੈਂ ਕੁਛ ਆਪਸ਼ਨਸ ਜਸਟ ਡਿਸਕਸ ਕਰਨਾ ਚਾਹੁੰਦੀ ਹਾਂ। ਪਹਿਲੀ ਗੱਲ ਤਾਂ ਇਹ ਕਿ ਇੱਦਾਂ ਨਹੀਂ ਹੈ ਕਿ ਬਿਲਕੁਲ ਅਵੇਲੇਬਲ ਨਹੀਂ ਹੈਗਾ। ਤੁਸੀਂ ਫਾਰਮੇਸੀ 'ਤੇ ਜ਼ਰੂਰ ਜਾ ਕੇ ਚੈੱਕ ਕਰੋ। ਬਹੁਤ ਸਾਰੀਆਂ ਫਾਰਮੇਸੀਜ਼ ਦੇ ਵਿੱਚ ਜਿਹੜਾ ਸਟਾਕ ਜਿੱਦਾਂ ਵੇਵਸ 'ਚ ਆਉਂਦਾ ਆ, ਸੋ ਦੇ ਡੂ ਗੈਟ ਸਟਾਕਡ। ਜ਼ਿਆਦਾ ਕਮੀ ਹੈਗੀ ਸੀ ਲਿਕੁਇਡ ਟਾਇਲਾਨੋਲ ਦੀ, ਜਿਹੜੀ ਇਨਫੈਂਟਸ ਐਂਡ ਚਿਲਡਰਨ ਲਈ ਹੈ। ਜਿਹੜਾ ਟਾਇਲਾਨੋਲ ਆਈਬੂਪ੍ਰੋਫਨ ਲਿਕੁਇਡ ਜਿਹੜਾ ਛੋਟੇ ਬੱਚਿਆਂ 'ਚ ਯੂਜ਼ ਹੁੰਦਾ ਆ, ਉਹਦੀ ਕਮੀ ਜ਼ਿਆਦਾ ਸੀਗੀ। ਉਹਦੇ ਹੁਣ ਸਾਡੇ ਕੋਲ ਆਪਸ਼ਨਸ ਜਦੋਂ ਤੱਕ ਤੁਹਾਨੂੰ ਮਿਲ ਨਹੀਂ ਰਿਹਾ, ਉਹ ਇਹ ਹੈਗੇ ਆ। ਨੰਬਰ 1, ਜੇ ਤੁਹਾਡੇ ਫੈਮਿਲੀ ਡਾਕਟਰ, ਵਾਕ ਇਨ ਕਲੀਨਿਕ ਜਾਂ ਕੋਈ ਡਾਕਟਰ ਤੁਹਾਨੂੰ ਪ੍ਰਿਸਕ੍ਰਿਪਸ਼ਨ ਦੇ ਦੇ, ਤੁਸੀਂ ਫਾਰਮੇਸੀਜ਼ ਕੰਪਾਊਂਡ ਕਰ ਸਕਦੇ ਆ। ਕਹਿਣ ਦਾ ਮਤਲਬ ਕਿ ਉਹ ਗੋਲੀ ਲੈ ਕੇ ਉਸ ਸੋਲੂਸ਼ਨ ਬਣਾ ਸਕਦੇ ਆ ਤੁਹਾਡੇ ਬੱਚੇ ਲਈ, ਪਰ ਉਹਦੇ ਲਈ ਪ੍ਰਿਸਕ੍ਰਿਪਸ਼ਨ ਚਾਹੀਦੀ ਹੈ, ਠੀਕ ਹੈ। ਐਂਡ ਪ੍ਰਿਸਕ੍ਰਿਪਸ਼ਨ ਲੈਣਾ ਹੁਣ ਇੱਕ ਹੋਰ ਸੈਪਰੇਟ ਇਸ਼ੂ ਹੈਗਾ ਹੈ ਕਿ ਹੁਣ ਹਾਊ ਡੂ ਵੀ ਗੈਟ ਦੀ ਅਪੋਇੰਟਮੈਂਟ। ਸੈਕੰਡਲੀ ਕੁਛ ਹੋਰ ਆਪਸ਼ਨਸ ਵੀ ਨੇ। ਤੁਸੀਂ ਜਿਹੜੀ ਟੈਬਲੇਟਸ ਹੈਗੀਆਂ, ਜਿੱਦਾਂ ਟਾਇਲਾਨੋਲ ਹੀ ਹੈ, ਟਾਇਲਾਨੋਲ ਦੀ ਚੂਏਬਲ ਟੈਬਲੇਟ ਵੀ ਮਿਲਦੀ ਹੈ। ਟਾਇਲਾਨੋਲ ਦੀਆਂ ਸਪੋਜ਼ੀਟੋਰੀਜ਼ ਵੀ ਹੁੰਦੀਆਂ ਨੇ ਜਿਹੜੀਆਂ ਕਿ ਬੱਚਿਆਂ 'ਚ ਯੂਜ਼ ਕਰ ਸਕਦੇ ਹਾਂ। ਡੋਜ਼ ਦਾ ਇਸ਼ੂ ਆਉਂਦਾ ਹੈ, ਪੇਰੈਂਟਸ ਨੂੰ ਇਹ ਫਿਕਰ ਹੁੰਦਾ ਹੈ ਕਿ ਹੁਣ
ਮੇਰਾ 4 ਸਾਲ ਦਾ ਬੱਚਾ, ਮੈਂ ਕਿਹੜੀ ਡੋਜ਼ ਦੇਵਾਂ। ਆਈ ਥਿੰਕ ਜਨਰਲ ਜੇ ਤੁਸੀਂ ਯਾਦ ਰੱਖ ਸਕਦੇ ਆ, ਮੈਂ ਜ਼ਿਆਦਾ ਟੀਚ ਨਹੀਂ ਕਰਨਾ ਚਾਹੁੰਦੀ, ਬਟ ਜੇ ਤੁਸੀਂ ਸਿੰਪਲ ਫਾਰਮੂਲਾ ਯਾਦ ਕਰ ਸਕਦੇ ਆ, ਤੁਹਾਡੇ ਬੱਚੇ ਦਾ ਜਿੰਨਾ weight ਹੈ ਉਹਨੂੰ 10 ਨਾਲ ਮਲਟੀਪਲਾਈ ਕਰ ਲਓ, ਉਨੇ ਮਿਲੀਗ੍ਰਾਮ ਦੀ ਡੋਜ਼ ਚਾਹੀਦੀ ਹੈ ਬੱਚੇ ਨੂੰ, ਟਾਇਲੇਨੋਲ ਦੀ ਵੀ ਤੇ ਆਈਬੂਪ੍ਰੋਫਨ ਦੀ ਵੀ। ਠੀਕ ਹੈ, ਜਿੱਦਾਂ ਮੰਨ ਲਓ 15 ਕਿਲੋ ਦਾ ਬੱਚਾ ਤੁਹਾਡਾ, ਤੁਹਾਨੂੰ 150 ਮਿਲੀਗ੍ਰਾਮ ਦੀ ਡੋਜ਼ ਚਾਹੀਦੀ ਹੈ। ਜੇ 25 ਕਿਲੋ ਦਾ ਬੱਚਾ ਹੈ, ਤੁਹਾਨੂੰ 250 ਮਿਲੀਗ੍ਰਾਮ ਡੋਜ਼ ਚਾਹੀਦੀ ਹੈ। ਜੇ ਸਿੰਪਲ ਜਿਹਾ ਵੀ ਯਾਦ ਕਰ ਲਓ, ਕਿਉਂਕਿ ਬਹੁਤ ਪੇਰੈਂਟਸ ਕਈ ਵਾਰੀ ਐਮਰਜੈਂਸੀ 'ਚ ਇਹੀ ਬੈਠ ਕੇ ਵੇਟ ਕਰਦੇ ਕਿ ਸਾਡੇ ਕੋਲ ਟਾਇਲੇਨੋਲ ਨਹੀਂ ਹੈਗੀ, ਸਾਨੂੰ ਨਹੀਂ ਪਤਾ ਕਿ ਕਿੰਨੀ ਡੋਜ਼ ਦੇਣੀ ਹੈ। ਜੇ ਤੁਹਾਨੂੰ ਆਈਡੀਆ ਹੋਏ ਕਿ ਠੀਕ ਹੈ ਮਲਟੀਪਲਾਈ ਬਾਈ 10 ਨਾਲ ਮਲਟੀਪਲਾਈ ਕਰ ਲਓ, ਤੁਹਾਡੇ ਬੱਚੇ ਦਾ weight ਉਨੇ ਮਿਲੀਗ੍ਰਾਮ ਡੋਜ਼ ਤੁਸੀਂ ਦੇ ਸਕਦੇ ਆ, ਬਟ ਰਿਮੈਂਬਰ ਉਹ ਮਿਲੀਗ੍ਰਾਮ ਹੈ, ML ਨਹੀਂ ਹੈ। ਠੀਕ ਹੈ, ਸੋ ਜਿੱਦਾਂ ਜੇ 200 ਮਿਲੀਗ੍ਰਾਮ ਦੀ ਟੈਬਲੇਟ ਹੈਗੀ ਆ, ਤੁਸੀਂ ਕ੍ਰਸ਼ ਕਰਕੇ ਬੱਚੇ ਨੂੰ ਦੇ ਸਕਦੇ ਆ, ਤੁਸੀਂ ਚੂਏਬਲ ਦੇ ਸਕਦੇ ਆ। ਸੋ ਤੁਹਾਡੇ ਕੋਲ ਹੋਰ ਆਪਸ਼ਨਸ ਹੈਗੀਆਂ ਨੇ, ਅਤੇ ਨਹੀਂ ਤਾਂ ਕੰਪਾਊਂਡ ਤਾਂ ਕਰਾ ਹੀ ਸਕਦੇ ਆ। And I think Health Canada secured a big supply recently of Tylenol, ibuprofen, ਪਰ ਹਾਲੇ ਉਹ ਡਿਸਪੈਂਸ ਨਹੀਂ ਹੋਇਆ, ਸੋ ਹੋਪਫੁਲੀ ਇਹ ਸ਼ੋਰਟੇਜ ਇੰਪਰੂਵ ਹੋਊਗੀ। ਡਾਕਟਰ ਰੈਂਡੀ ਗਿੱਲ ਜੀ, ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਅਸੀਂ ਕਹਿਣਾ ਮੰਗਦੇ ਹੈਗੇ that hopefully ਜਿਹੜਾ ਅਸੀਂ ਇਨਫੋਰਮੇਸ਼ਨ ਦਿੱਤੀ ਹੈ ਜਿਵੇਂ ਡਾਕਟਰ ਬਾਲ ਨੇ that ਤੁਸੀਂ ਲਓ, ਅਤੇ ਜਿਹੜੇ ਆਪਣੇ ਹਸਪਤਾਲ ਦਾ ਜਿਹੜਾ ਯੂਟੀਲਾਈਜੇਸ਼ਨ ਹੈਗਾ that ਆਪਾਂ ਸਕਸੈਸਫੁਲ ਯੂਟੀਲਾਈਜੇਸ਼ਨ ਕਰੀਏ। ਬਿਗੇਸਟ ਥਿੰਗ ਜਿਹੜੀ ਆਪਾਂ ਗੱਲ ਕਰਦੇ ਸੀ ਜਿਵੇਂ ਨਵੇਂ ਹਸਪਤਾਲ ਦੀ, ਅਤੇ ਮੈਨੂੰ ਪਤਾ ਤੁਸੀਂ ਸਟਰੋਂਗ ਐਡਵੋਕੇਟ ਹੈਗੇ ਆ ਆਪਣੇ ਕਮਿਊਨਿਟੀ ਵਾਸਤੇ, ਅਤੇ ਅਖੀਰ ਦੇ 'ਚ ਅਸੀਂ ਇਹੀ ਕਹਿਣਾ ਮੰਗਦੇ ਹਾਂ that ਜਿਹੜੀ ਆਪਣੀ ਕਮਿਊਨਿਟੀ ਹੈਗੀ ਆ ਇਹਨੂੰ ਇਕੱਠੀ ਹੋ ਕੇ ਅਤੇ ਆਪਾਂ ਨੂੰ ਸਾਰਿਆਂ ਨੂੰ ਐਡਵੋਕੇਟ ਕਰਨਾ ਚਾਹੀਦਾ। ਐਂਡ ਜਿਹੜੀ ਵੋਇਸ ਹੈਗੀ ਹੈ, ਜਿਹੜੇ ਆਪਣੀ ਵੋਇਸ ਹੈਗੀ ਹੈ ਕਮਿਊਨਿਟੀ ਦੇ ਵਿੱਚ, ਇਜ਼ ਅ ਵੈਰੀ ਸਟਰੋਂਗ ਵੋਇਸ, ਐਂਡ ਚੇਂਜ ਵੀ ਲਿਆ ਸਕਦੀ ਹੈ, ਬਿਕਾਜ਼ ਤੁਸੀਂ ਚੂਜ਼ ਕਰਦੇ ਆ ਕੌਣ ਇਲੈਕਟਿਡ ਅਫੀਸ਼ੀਅਲ ਹੈਗੇ ਆ, ਐਂਡ ਦੇ ਆਰ ਦ ਵਨਸ ਹੂ ਮੇਕਿੰਗ ਦ ਚੇਂਜ, ਨਾਟ ਦ ਫਿਜ਼ੀਸ਼ੀਅਨਸ। ਅਸੀਂ ਤਾਂ ਤਿਆਰ ਹਾਂ, ਵੀ ਵਾਂਟ ਦ ਰਿਸੋਰਸਿਸ। ਐਂਡ ਸੋ ਜਿਵੇਂ ਹੁਣ ਨੈਕਸਟ ਜਿਹੜਾ ਹਸਪਤਾਲ ਹੈਗਾ, ਆਪਾਂ ਨੂੰ ਪਤਾ ਕਿਹੜੀਆਂ ਡਿਫੀਸ਼ੀਐਂਸੀਜ਼ ਹੈਗੀਆਂ ਉਹਦੇ ਵਿੱਚ, ਐਂਡ ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ, ਐਂਡ ਸੋ ਦ ਕਮਿਊਨਿਟੀ ਕੈਨ ਕਮ ਟੂਗੈਦਰ ਐਂਡ ਰਾਈਜ਼। ਐਂਡ ਜਿਵੇਂ ਮੇਰੀ ਮਮ ਕਹਿੰਦੀ ਹੁੰਦੀ ਸੀ, ਰੈਂਡੀ ਤੂੰ ਪੜ੍ਹ ਲਾ, ਤੇਰੇ ਕੰਮ ਆਉਣਾ, ਐਂਡ ਸੇਮ ਥਿੰਗ ਜਿਹੜੀ ਆਪਣੀ ਕਮਿਊਨਿਟੀ ਹੈ, ਤੁਸੀਂ ਹੁਣ ਇਕੱਠੇ ਹੋ ਐਂਡ ਤੁਹਾਡੇ ਹੀ ਕੰਮ ਆਉਣਾ, ਬਿਕਾਜ਼ ਤੁਸੀਂ ਵਰਤਨੇ ਇਹ ਜਿਹੜਾ ਸਿਸਟਮ ਹੈਗਾ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਬਲ। Thank you very much for giving this information. Very Thank you. ਮੈਂ ਇੱਕ ਕਲੋਸਿੰਗ ਸਟੇਟਮੈਂਟ ਜਸਟ ਕਹਿਣਾ ਚਾਹੁੰਦੀ ਹਾਂ, ਜਸਟ ਲਾਈਕ ਕੋਵਿਡ, ਇਹ ਬਾਕੀ ਸਾਰੀਆਂ ਵਾਇਰਲ ਇਨਫੈਕਸ਼ਨਸ ਦਾ ਸੇਮ ਪ੍ਰੀਵੈਂਸ਼ਨ ਸਟ੍ਰੈਟੇਜੀਜ਼ ਹੈ। ਠੀਕ ਹੈ, ਹਲੇ ਵੀ ਹੈਂਡ ਵਾਸ਼ਿੰਗ, ਪਬਲਿਕ ਜੇ ਜ਼ਿਆਦਾ ਭੀੜ ਹੈਗੀ ਹੈ, ਛੋਟੇ ਬੱਚੇ ਮੇਕ ਸ਼ੋਰ ਯੂ ਵੇਅਰ ਮਾਸਕਸ, ਜੇ ਛੋਟੇ ਬੱਚੇ ਨੂੰ ਬੇਬੀਜ਼ ਨੂੰ ਤੁਸੀਂ ਵਿਜ਼ਿਟ ਕਰ ਰਹੇ ਹੋ, ਮੇਕ ਸ਼ੋਰ ਯੂ ਕਲੀਨ ਯੂਰ ਹੈਂਡਸ, ਲਾਈਕ ਬੇਸਿਕ ਉਹੀ ਜਿਹੜੀਆਂ ਕੋਵਿਡ ਦੌਰਾਨ ਇਹ ਸਾਰੀਆਂ ਗੱਲਾਂ ਹੁੰਦੀਆਂ ਸੀ, ਹੈਂਡ ਵਾਸ਼ਿੰਗ, sneeze into your into the pit of your arm, masks, like ਇਹ ਹਲੇ ਵੀ ਬੈਨੀਫਿਸ਼ੀਅਲ ਹੈਗੇ ਨੇ। ਮੈਂ ਇਹ ਨਹੀਂ ਕਹਿ ਰਹੀ ਕਿ ਸਾਰੇ ਹੁਣ ਮਾਸਕ ਪਾ ਕੇ ਚੱਲੋ, ਪਰ ਇਹ ਪ੍ਰੀਵੈਂਸ਼ਨ ਇਹ ਸਾਰੀਆਂ ਵਾਇਰਸਿਸ ਦੀ ਸੇਮ ਹੈਗੀ ਹੈ ਐਜ਼ ਕੋਵਿਡ। ਸੋ ਟਰਾਈ ਐਂਡ ਡੂ ਦੈਟ, ਗੈਟ ਯੂਰ ਕੋਵਿਡ ਬੂਸਟਰ, flu vaccines are out there, try and get them, they can all help. Thank you. ਤੁਹਾਡੀ ਪ੍ਰੈਕਟਿਸ ਨੰਬਰ 10 ਹਾਈਵੇ ਤੇ 132 ਤੇ ਹਲੇ ਵੀ ਤੁਸੀਂ ਕਰਦੇ? ਹਾਂਜੀ। ਤੇ ਰੈਫਰਲ ਚਾਹੀਦਾ ਹੋਏਗਾ ਤੁਹਾਡੇ ਕੋਲ? ਹਾਂਜੀ, ਯੈਸ। ਜੇ ਤੁਸੀਂ ਡਾਕਟਰ ਬਲ ਹੋਰਾਂ ਕੋਲੇ ਆਪਣੇ ਬੱਚੇ ਨੂੰ ਦਿਖਾਉਣਾ ਚਾਹੁੰਦੇ ਹੋ, ਡਾਕਟਰ ਵਰਿੰਦਰ ਕੌਰ ਬਲ ਇਹਨਾਂ ਦਾ ਪੂਰਾ ਨਾਂ ਹੈ, ਅਤੇ ਤੁਸੀਂ ਆਪਣੇ ਡਾਕਟਰ ਨੂੰ ਕਹਿ ਸਕਦੇ ਹੋ, ਉਹ ਰੈਫਰਲ ਭੇਜ ਸਕਦੇ ਨੇ। ਇਹਨਾਂ ਦੀ ਕਲੀਨਿਕ ਨੰਬਰ 10 ਹਾਈਵੇ ਤੇ 132 ਸਟਰੀਟ 'ਤੇ ਹੈ, ਉੱਥੇ ਬੱਚਿਆਂ ਨੂੰ ਦੇਖ ਸਕਦੇ ਹਨ, ਅਤੇ ਕਾਬਲ ਬੱਚਿਆਂ ਦੇ ਸਪੈਸ਼ਲਿਸਟ ਨੇ। ਡਾਕਟਰ ਰੈਂਡੀ ਗਿੱਲ ਜੀ ਤੇ ਡਾਕਟਰ ਬਲ, ਥੈਂਕ ਯੂ very, very much for coming. Thank you, Mr. Sen. We really appreciate you having us. Thank you.